ਇਸ ਬਾਣੀ ਦਾ ਮਹਾਤਮ ਜਿਹੜਾ ਹੈਗਾ ਉਹ ਸਭ ਤੋਂ ਅਖੀਰਲੀਆਂ ਪੰਕਤੀਆਂ ਵਿੱਚ ਆਉਂਦਾ ਹੈ ਅਤੇ ਉਹਦੇ ਵਿੱਚ ਕਿਹਾ ਗਿਆ ਹੈ ਕਿ ਜਿਹੜਾ ਇੱਕ ਵਾਰ ਵੀ ਚੌਪਈ ਨੂੰ ਕਹੇਗਾ ਅਤੇ ਉਹਦੇ ਦੁੱਖ ਦਰਦ ਜਿਹੜੇ ਨਿਕਟ ਨਹੀਂ ਆਉਗੇ, ਨੇੜੇ ਨਹੀਂ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕਹਿਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਚੌਪਈ ਸਾਹਿਬ ਦਾ ਪਾਠ ਕਰਨਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਚੌਪਈ ਬਾਣੀ ਨੂੰ ਸਮਝ ਲਵੇਗਾ ਉਹਦੇ ਵਿੱਚ ਸਤਿਗੁਰੂ ਜੀ ਦਾ ਕੀ ਸੰਦੇਸ਼ ਹੈ ਅਤੇ ਉਸ ਦੀ ਜਿਹੜੀ ਵਿਆਖਿਆ ਹੈ, ਜੋ ਉਸ ਵਿੱਚ ਤੱਤ ਗਿਆਨ ਹੈ, ਉਹਨੂੰ ਸਮਝ ਲਵੇਗਾ, ਉਹਦੇ ਦੁੱਖ ਦਰਦ ਨੇੜੇ ਨਹੀਂ ਆਉਗੇ। ਇਸ ਕਰਕੇ ਸਮਝਣ ਦੀ ਲੋੜ ਹੈ ਕਿ ਜਿਹੜੀ ਵੀ ਬਾਣੀ ਪੜ੍ਹਨੀ ਹੈ, ਜੇ ਆਪਾਂ ਉਹਨੂੰ ਧਿਆਨ ਲਾ ਕੇ ਪੜ੍ਹੀਏ ਅਤੇ ਨਾਲ ਸਮਝੀਏ ਤਾਂ ਉਸਦਾ ਮਹਾਤਮ ਜਿਹੜਾ ਹੈਗਾ ਉਹ ਕਿਹਾ ਨਹੀਂ ਜਾ ਸਕਦਾ ਹੈ। ਉਹਦਾ ਮਹਾਤਮ ਜਿਹੜਾ ਹੈਗਾ ਉਹ ਬਹੁਤ ਵੱਧ ਜਾਂਦਾ ਹੈ, ਕਿਉਂਕਿ ਜਿਵੇਂ ਕੋਈ ਆਪਾਂ ਕੰਮ ਕਰ ਰਹੇ ਹਾਂ, ਜੇ ਆਪਾਂ ਨੂੰ ਉਹਦੀ ਸਮਝ ਆ ਰਹੀ ਹੈ ਤਾਂ ਉਹ ਆਪਾਂ ਅੱਗੇ ਤੋਂ ਅੱਗੇ ਤਰੱਕੀ ਕਰਦੇ ਹਾਂ। ਜਿਵੇਂ ਬੱਚਾ ਜੇ ਸਕੂਲ ਵਿੱਚ ਪਾਸ ਹੋ ਰਿਹਾ ਹੈ, ਇੱਕ ਕਲਾਸ ਪਹਿਲੀ ਸਮਝ ਲਈ, ਫਿਰ ਦੂਜੀ, ਤੀਜੀ, ਚੌਥੀ, ਇਸੇ ਤਰ੍ਹਾਂ ਬਾਣੀ ਜਿਹੜੀ ਹੈ, ਜਿਹੜਾ ਵੀ ਇਸ ਨੂੰ ਸਮਝਦਾ ਹੈ ਉਸ ਦੀ ਜਿਹੜੀ ਅਵਸਥਾ ਚੇਂਜ ਹੁੰਦੀ ਹੈ। ਇਕੱਲਾ ਜਿਹੜਾ ਪੜ੍ਹਨ ਦੇ ਨਾਲ ਜਿਹੜਾ ਜਿੰਨਾ ਚਿਰ ਆਪਾਂ ਨੂੰ ਸਮਝ ਨਹੀਂ, ਆਪਾਂ ਪੜ੍ਹ ਰਹੇ ਹਾਂ, ਉਹਨੂੰ ਕਹਿਣਾ ਨਹੀਂ ਕਿਹਾ ਗਿਆ ਹੈਗਾ, ਕਿਉਂਕਿ ਜਦੋਂ ਆਪਾਂ ਪੜ੍ਹ ਰਹੇ ਹੁੰਦੇ ਹਾਂ ਅਤੇ ਜੇ ਨਾਲ ਆਪਾਂ ਸਮਝੀਏ ਵੀ ਤਾਂ ਉਹਦੀ ਜਿਹੜੀ ਸਮਝ ਹੈਗੀ ਆ ਉਹ ਆਪਣੇ ਅੰਦਰ ਸਮਾਉਂਦੀ ਹੈ। ਆਪਣਾ ਜਿਹੜਾ ਅੰਦਰ ਮੂਲ ਤੱਤ ਹੈ ਅਤੇ ਉਹਨੂੰ ਉਹਦਾ ਫਾਇਦਾ ਹੁੰਦਾ ਹੈ। ਅਤੇ ਜੇ ਆਪਾਂ ਸਮਝਣ ਤੋਂ ਬਗੈਰ ਚੱਲ ਰਹੇ ਹਾਂ ਤਾਂ ਫਿਰ ਆਪਣਾ ਮੂਲ ਹੈ, ਜਿਹੜਾ ਨਾਨਕ ਬੈਠਾ ਭੱਖੇ ਵਾਓ, ਲੰਮੇ ਸੇਵੇ ਦਰ ਖੜਾ, ਤੋ ਪ੍ਰਿਏ ਜਾਣ ਮਹਿੰਜਾ ਸਾਈਂ, ਜੋ ਸਾਈਂ ਮੂੰਹ ਖੜਾ। ਹੁਣ ਜਿਹੜਾ ਅੰਦਰ ਸਾਹ ਲੈਂਦਾ ਹੈ ਅਤੇ ਜਿਹਨੂੰ ਇਹ ਸਰੀਰ ਮਿਲਿਆ ਹੈ ਅਤੇ ਉਹਦਾ ਜਿਹੜਾ ਭੋਜਨ ਹੈ ਉਹ ਗਿਆਨ ਹੈ, ਉਹ ਸਮਝ ਜਿਹੜੀ ਵਿੱਚੋਂ ਆਉਣੀ ਉਹ ਸਮਝ ਹੈ। ਅਤੇ ਜੇ ਆਪਾਂ ਸਮਝ ਲੈ ਹੀ ਨਹੀਂ ਰਹੇ ਹੈਗੇ ਤਾਂ ਉਸ ਦਾ ਜਿਹੜਾ ਗਿਆਨ ਵਿੱਚ ਵਾਧਾ ਨਹੀਂ ਹੁੰਦਾ। ਗਿਆਨ ਵਿੱਚ ਵਾਧਾ ਨਾ ਹੋਣ ਕਰਕੇ ਉਹ ਚਿੰਤਾ ਵਿੱਚ ਰਹਿੰਦਾ ਹੈ। ਜਿਹੜਾ ਆਪਣਾ ਅੰਦਰ ਸਾਹ ਲੈਂਦਾ ਉਹਦਾ ਜਿਹੜਾ ਧਿਆਨ ਹੀ, ਜਿਹੜਾ ਉਹਦਾ ਮਨ ਹੈਗਾ, ਜੇ ਮਨ ਜਿਹੜਾ ਹੈਗਾ ਗਲਤ ਕੰਮਾਂ ਵਿੱਚ ਪੈਂਦਾ ਹੈ ਜਾਂ ਗਲਤ ਪਾਸੇ ਭੱਜਦਾ ਹੈ ਤਾਂ ਉਹਦੀ ਜਿਹੜੀ ਦੁੱਖ ਹੈਗਾ, ਜਿਹੜੀ ਤਕਲੀਫ ਆਪਾਂ ਨੂੰ ਮਹਿਸੂਸ ਹੁੰਦੀ ਹੈ, ਉਹ ਉਸ ਦੇ ਗਿਆਨ ਦੀ ਕਮੀ ਕਰਕੇ ਹੁੰਦੀ ਹੈ। ਜੇ ਆਪਾਂ ਉਸ ਦੇ ਗਿਆਨ ਵਿੱਚ ਵਾਧਾ ਕਰੀਏ, ਜਿਵੇਂ ਕਿ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਜਿਹੜਾ ਆਪਣਾ ਮੂਲ ਹੈ ਉਹਦੀ ਸੇਵਾ ਜਿਹੜੀ ਕਰਨੀ ਹੈਗੀ ਆ, ਉਹ ਸ਼ਬਦ ਵਿਚਾਰ ਕਰਨਾ ਹੀ ਹੈਗੇ। ਜਿਹੜਾ ਸ਼ਬਦ ਵਿਚਾਰ ਜਦੋਂ ਕਰਦੇ ਹਾਂ, ਗਿਆਨ ਕਬਦਾ ਮਨ ਰਹਿ, ਗੁਰ ਬਿਨ ਗਿਆਨ ਨਾ ਹੋਏ। ਕਿਉਂਕਿ ਜਿਹੜਾ ਗਿਆਨ, ਜਦੋਂ ਗਿਆਨ ਦੀ ਗੱਲ ਹੁੰਦੀ ਹੈ ਤਾਂ ਗੁਰਬਾਣੀ ਦੇ ਉਪਦੇਸ਼ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਮਨ ਜਿਹੜਾ ਧਿਆਨ ਲਾਉਂਦਾ ਹੈ ਜਾਂ ਉਹਦੇ ਵਿੱਚ ਰੁਚੀ ਦਿਖਾਉਂਦਾ ਹੈ। ਹੋਰ ਬਾਕੀ ਸਾਰੇ ਜਿਹੜੇ ਗਿਆਨ ਹਨ ਉਹ ਸਰੀਰਾਂ ਦੀਆਂ ਗੱਲਾਂ ਹਨ, ਉਹਦੇ ਵਿੱਚ ਤੱਤ ਨਹੀਂ ਹੁੰਦਾ। ਇਸ ਕਰਕੇ ਜਿਹੜਾ ਆਪਣਾ ਮੂਲ ਹੈ ਉਹਦਾ ਧਿਆਨ ਉਹਨਾਂ ਚੀਜ਼ਾਂ ਵਿੱਚ ਨਹੀਂ ਲੱਗਦਾ, ਕਿਉਂਕਿ ਉਹਦੀ ਜਿਹੜੀ ਆਸ ਹੈਗੀ ਆ ਚਿੱਤ ਕੀ ਇੱਛਾ। ਇਸੇ ਕਰਕੇ ਕਿਹਾ ਕਿ ਚਿੱਤ ਕੀ ਇੱਛਾ, ਮਨ ਕੀ ਇੱਛਾ ਨਹੀਂ ਹੈ। ਮਨ ਕੀ ਇੱਛਾ ਜਿਹੜੀ ਹੈਗੀ ਆ ਉਹ ਸੰਸਾਰੀ ਪਦਾਰਥਾਂ ਦੀ ਹੈ, ਪਰ ਜਿਹੜਾ ਅੰਦਰ ਸਾਹ ਲੈਂਦਾ ਚਿੱਤ ਹੈਗਾ ਉਹਦੀ ਇੱਛਾ ਸਿਰਫ ਸੱਚ ਨੂੰ ਸਮਝਣ ਦੀ ਹੈ। ਇਸੇ ਲਈ ਉਸਨੇ ਇਹ ਜਿਹੜਾ ਸਰੀਰ ਧਾਰਨ ਕਰਿਆ ਹੈ। ਭਈ ਪਰਾਬਤ ਮਾਨਕ ਦਿਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਉਹਨੇ ਮਾਨਕ ਜਿਹੜਾ ਸਰੀਰ ਦੇਹੀ ਧਾਰਨ ਕੀਤੀ ਹੈ, ਗੋਬਿੰਦ ਨੂੰ ਮਿਲਣ ਨੂੰ, ਸੱਚ ਨੂੰ ਸਮਝਣ ਲਈ ਧਾਰਨ ਕੀਤੀ ਹੈਗੀ ਆ। ਪਰ ਜੇ ਹੁਣ ਉਹਦਾ ਧਿਆਨ ਸੱਚ ਵਿੱਚ ਆਪਾਂ ਹੁਣ ਲਾਉਂਦੇ ਹੀ ਨਹੀਂ ਹੈਗੇ ਤਾਂ ਆਪਣੀ ਤਰੱਕੀ ਨਹੀਂ ਹੋ ਸਕਦੀ, ਕਿਉਂਕਿ ਆਪਾਂ ਜਿਹੜਾ ਅੰਦਰ ਸਾਹ ਲੈਂਦਾ ਉਹਦਾ ਧਿਆਨ ਹੀ ਆ। ਪਰ ਹਉਮੈ ਕਰਕੇ ਆਪਾਂ ਨੂੰ ਲੱਗਦਾ ਕਿ ਮੈਂ ਸਰੀਰ ਹਾਂ, ਅਤੇ ਸਰੀਰ ਕਰਕੇ ਆਪਾਂ ਨੂੰ ਲੱਗਦਾ ਹੈ ਕਿ ਕੋਈ ਜਿਹੜਾ ਗੋਡ, ਰੱਬ ਜਾਂ ਵਾਹਿਗੁਰੂ ਬਾਹਰ ਹੈਗਾ। ਬਾਹਰ ਕੁਛ ਨਹੀਂ ਹੈ, ਸਾਰਾ ਕੁਛ ਅੰਦਰ ਹੈ। ਸਭ ਕੁਛ ਘਰ ਮੇਂ ਬਾਹਰ ਕਿਛ ਨਾਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ। ਕਿ ਸਾਰਾ ਕੁਛ ਤੇਰੇ ਅੰਦਰ ਹੈ, ਜਿਹੜੇ ਬਾਹਰ ਲੱਭਦੇ ਉਹ ਸਭ ਭਰਮ ਭੁਲਾਈ ਹੈਗੀ ਆ। ਇਸੇ ਕਰਕੇ ਆਪਾਂ ਨੂੰ ਧਿਆਨ ਬਾਹਰ ਮੁਖੀ ਤੋਂ ਕਰਕੇ ਅੰਤਰਮੁਖ ਧਿਆਨ ਕਰਕੇ ਸਾਰੀਆਂ ਬਾਣੀਆਂ ਨੂੰ ਸਮਝਣਾ ਚਾਹੀਦਾ ਹੈਗਾ, ਕਿਉਂਕਿ ਗੁਰਬਾਣੀ ਦਾ ਵਚਨ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਗੁਰਬਾਣੀ ਤਾਂ ਕਹਿੰਦੀ ਕਿ ਸਾਸ ਸਾਸ ਸਿਮਰੋ। ਕੋਈ ਵੀ ਸਾਸ, ਕੋਈ ਵੀ ਸਮਾਂ ਵਾਂਝਾ ਨਹੀਂ ਜਾਣ ਦਿਓ। ਪਰ ਆਪਾਂ ਸਿਮਰਨ ਦਾ ਮਤਲਬ ਹੁੰਦਾ ਹੈ ਸਮਝਣਾ, ਚੇਤੇ ਕਰਨਾ। ਗੁਰਬਾਣੀ ਦੇ ਉਪਦੇਸ਼ ਨੂੰ ਸਮਝਾਂਗੇ ਤਾਂ ਚੇਤੇ ਕਰ ਰਹੇ ਹਾਂ। ਪਰ ਜੇ ਆਪਾਂ ਇਕੱਲੇ ਬੋਲ ਹੀ ਰਹਿ ਗਏ ਹਾਂ, ਸੁਖਮਨੀ ਸਾਹਿਬ ਵਿੱਚ ਆਉਂਦਾ ਕਿ ਕਾਹੂ ਬੋਲ ਨਾ ਪਹੁੰਚਤ ਪ੍ਰਾਨੀ, ਅਗੰਮ ਅਗੋਚਰ
ਪ੍ਰਭ ਨਿਰਵਾਣੀ। ਕਿਸੇ ਬੋਲ ਨਾਲ ਉਹਦੇ ਤੇ ਪਹੁੰਚਿਆ ਨਹੀਂ ਜਾ ਸਕਦਾ, ਉਹ ਤਾਂ ਅਗੰਮ ਗੋਚਰ ਹੈਗਾ, ਪ੍ਰਭ ਨਿਰਵਾਣੀ ਹੈ। ਜਦੋਂ ਆਪਾਂ ਬੋਲਦੇ ਹਾਂ ਤਾਂ ਆਪਾਂ ਜਿਹੜਾ ਕਿਸੇ ਦੂਸਰੇ ਨੂੰ ਦੱਸ ਰਹੇ ਹੁੰਦੇ ਹਾਂ, ਪਰ ਜਦੋਂ ਆਪਣੇ ਅੰਦਰ ਕੁਛ ਗੱਲ ਸਮਝ ਨਹੀਂ ਹੁੰਦੀ ਫਿਰ ਆਪਾਂ ਨੂੰ ਬੋਲਣ ਦੀ ਲੋੜ ਨਹੀਂ ਹੁੰਦੀ, ਸਿਰਫ ਆਪਾਂ ਫਿਰ ਸਮਝ ਸਕਦੇ ਹੈਗੇ। ਪਰ ਆਪਾਂ ਜਦੋਂ ਬੋਲਣ ਨੂੰ ਹੀ ਆਪਾਂ ਸਾਰਾ ਕੁਝ ਸਮਝ ਲਿਆ ਤੇ ਇਸੇ ਕਰਕੇ ਗਿਆ ਸੀ ਰਾਮ ਰਾਮ ਕਰਤਾ ਜਗ ਫਿਰੇ ਰਾਮ ਨਾ ਪਾਇਆ ਜਾਏ, ਕਿ ਰਾਮ ਰਾਮ ਕਰਦਾ ਸਾਰਾ ਜਗ ਤੁਰਿਆ ਫਿਰਦਾ ਹੈਗਾ, ਪਰ ਰਾਮ ਦੀ ਸਮਝ ਨਹੀਂ ਕਿਸੇ ਨੂੰ ਆਈ। ਆਪਾਂ ਵੀ ਇਸੇ ਕੰਮ ਵਿੱਚ ਲੱਗੇ ਹਾਂ। ਜੇ ਕਿਸੇ ਨੇ ਇਸ ਕੰਮ ਤੋਂ ਹਟ ਕੇ ਰਾਮ ਨੂੰ ਸਮਝਣਾ ਹੈ, ਆਪਣੇ ਮੂਲ ਨੂੰ ਜਾਣਨਾ ਹੈ, ਤਾਂ ਇਹ ਜਿਹੜੀ ਚੌਪਈ ਹੈਗੀ ਇਹ ਪਰਮੇਸ਼ਰ ਅੱਗੇ ਅਰਦਾਸ ਹੈ ਕਿ ਮੈਨੂੰ ਸੱਚ ਸਮਝਾ ਦਿਓ। ਹੋਰ ਇਹਦੇ ਵਿੱਚ ਮਨ ਦੀਆਂ ਇੱਛਾਵਾਂ ਦੀ ਗੱਲ ਨਹੀਂ ਹੈ, ਚਿੱਤ ਕੀ ਇੱਛਾ ਕਿਹਾ ਗਿਆ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਸਮ ਪਿਤਾ ਜੀ ਦੀ ਬਾਣੀ ਲਿਖੀ ਹੋਈ ਦਸਮ ਗ੍ਰੰਥ ਵਿੱਚ ਚੌਪਈ ਸਾਹਿਬ ਹੈ। ਇਹ ਜਿਹੜਾ ਚਰਿੱਤਰ 404 ਹੈ ਉਹਦੀ ਅਖੀਰ ਵਿੱਚ ਇਹ ਬੇਨਤੀ ਆਉਂਦੀ ਹੈ। ਸਤਿਗੁਰ ਜੀ ਜਿਹੜੇ ਸੱਚ ਨੂੰ ਸਮਝਣ ਵਾਲੇ ਹਨ ਉਹਨਾਂ ਦੀ ਸਮੂਹ ਰੂਪ ਵਿੱਚ ਪਰਮੇਸ਼ਰ ਅੱਗੇ ਬੇਨਤੀ ਕੀਤੀ ਗਈ ਹੈ ਕਿ ਕਵਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਜਿਹੜਾ ਵੀ ਸੱਚ ਨੂੰ ਸਮਝਣ ਦਾ ਅਭਿਲਾਖੀ ਹੈ, ਜਗਿਆਸੂ ਹੈ, ਉਹ ਸਾਰਿਆਂ ਦੇ ਲਈ ਇਕੱਠੇ ਰੂਪ ਵਿੱਚ ਬੇਨਤੀ ਕੀਤੀ ਗਈ ਕਿ ਹਮਰੀ ਕਰੋ, ਸਾਡੀ ਆਪਣਾ ਹੱਥ ਦੇ ਕੇ ਰੱਖਿਆ ਕਰੋ, ਤਾਂ ਕਿ ਜਿਹੜੀ ਚਿੱਤ ਦੀ ਇੱਛਾ ਉਹ ਪੂਰੀ ਹੋ। ਚਿੱਤ ਦੀ ਇੱਛਾ ਇਹ ਹੈਗੀ ਕਿ ਸੱਚ ਨੂੰ ਸਮਝਣਾ ਹੈਗਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਿਆ ਕਿਤ ਖਫਕੜੀ, ਕਿ ਤੂੰ ਲਾਹਾ ਲੈਣ ਆਇਆ ਸੀ ਤੇ ਕਿਹੜੇ ਕੰਮਾਂ ਵਿੱਚ ਲੱਗ ਗਿਆ ਹੈਗਾ। ਉਹ ਕੰਮ ਜਿਹੜੇ ਦੂਸਰੇ ਕੰਮਾਂ ਨੂੰ ਛਡਵਾ ਕੇ ਸਾਡੇ ਤੇ ਮਿਹਰ ਕਰੋ, ਕਿਰਪਾ ਕਰੋ, ਤਾਂ ਕਿ ਅਸੀਂ ਜਿਹੜੀ ਆਪਣਾ ਅਸਲੀ ਕੰਮ ਹੈਗਾ ਆਤਮ ਗਿਆਨ, ਆਪਣੇ ਨਿਜ ਸਰੂਪ ਦਾ ਗਿਆਨ, ਉਹਨੂੰ ਲੈ ਸਕੀਏ। ਇਹ ਪੂਰਨ ਹੋਵੇ ਚਿੱਤ ਕੀ ਇੱਛਾ। ਇਹ ਚਿੱਤ ਦੀ ਇੱਛਾ ਹਰੇਕ ਦੇ ਹਿਰਦੇ ਵਿੱਚ ਅੰਦਰ ਇੱਛਾ ਹੋਣੀ ਚਾਹੀਦੀ ਹੈਗੀ ਆ, ਤਾਂ ਉਹਦੀ ਇੱਛਾ ਇਹ ਪੂਰੀ ਹੋ ਸਕਦੀ ਹੈ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਵਾਰਾ, ਕਿ ਤੇਰੇ ਚਰਨਾਂ ਵਿੱਚ ਜਿਹੜਾ ਮਨ ਸਾਡਾ ਰਹੇ। ਹੁਣ ਕਿਉਂਕਿ ਜਿਹੜਾ ਬਾਕੀਆਂ ਦਾ ਮਨ ਹੈਗਾ ਉਹ ਮਾਇਆ ਵਿੱਚ ਭੱਜ ਰਿਹਾ ਹੈ, ਪਰ ਜਿਨ੍ਹਾਂ ਦਾ ਮਨ ਸੱਚ ਨੂੰ ਸਮਝਣ ਵਿੱਚ ਲੱਗਾ ਰਹਿੰਦਾ ਉਹ ਚਰਨਾਂ ਵਿੱਚ ਲੱਗਿਆ ਹੁੰਦਾ ਹੈ। ਪਰਮੇਸ਼ਰ ਅੱਗੇ ਬੇਨਤੀ ਕਰਦੇ ਕਿ ਉਹਨਾਂ ਨੂੰ ਤੁਸੀਂ ਆਪਣਾ ਜਾਣ ਕੇ ਉਹਨਾਂ ਦੀ ਪ੍ਰਤਪਾਲ ਕਰੋ ਜਿਹੜੇ ਤੇਰੇ ਚਰਨਾਂ ਵਿੱਚ ਸੱਚ ਨੂੰ ਸਮਝਣ ਵਿੱਚ ਲੱਗੇ ਹਨ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦਾ ਮੋਹੇ ਬਚਾਵੋ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਦੁਸ਼ਟ ਦਾ ਮਤਲਬ ਹੈਗਾ ਕੋਈ ਬਾਹਰੀ ਦੁਸ਼ਮਣਾਂ ਦੀ ਗੱਲ ਨਹੀਂ ਹੈਗੀ ਕਿ ਕੋਈ ਸਾਨੂੰ ਦੁਖੀ ਕਰ ਰਿਹਾ ਹੈ ਜਾਂ ਕਿਸੇ ਦੇ ਨਾਲ ਕਿਸੇ ਦਾ ਕੋਈ ਝਗੜਾ ਹੈ, ਉਹਨੂੰ ਦੁਸ਼ਟ ਨਹੀਂ ਕਿਹਾ ਗਿਆ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਦੁਸ਼ਟ ਹੈਗੇ ਆ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਹੁਣ ਜਿਹੜੇ ਦੁਸ਼ਟ ਦੂਤ ਆਪਾਂ ਸੱਚ ਨੂੰ ਸਮਝਣ ਲੱਗਦੇ ਹਾਂ ਤਾਂ ਉਹਦੇ ਵਿੱਚ ਜਿਹੜੇ ਆਪਣੇ ਮਨ ਦੇ ਵਿੱਚ ਫੁਰਨੇ ਆਉਂਦੇ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਉਹਨਾਂ ਨੂੰ ਮਾਰਨ ਦੀ ਗੱਲ ਕੀਤੀ ਗਈ ਹੈ ਕਿ ਉਹਨਾਂ ਨੂੰ ਤੁਸੀਂ ਮਾਰੋ, ਆਪ ਹਾਥ ਦੇ ਮੋਹੇ ਬਚਾਓ, ਆਪਣਾ ਹੱਥ ਦੇ ਕੇ ਮੇਰੀ ਉਹਨਾਂ ਤੋਂ ਰੱਖਿਆ ਕਰੋ, ਤਾਂ ਕਿ ਸੁਖੀ ਬਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਹੁਣ ਜਿਹੜੇ ਸੇਵਕ ਸਿੱਖ ਜਿੰਨੇ ਵੀ ਸੱਚ ਨੂੰ ਸਮਝਣਾ ਚਾਹੁੰਦੇ ਹੈ ਉਹ ਸਾਰਾ ਸੱਚ ਦਾ ਪਰਿਵਾਰ ਹੈਗਾ, ਉਹ ਕੁੱਲ ਰਹਿਤ ਪਰਿਵਾਰ ਹੈਗਾ। ਜਿਹੜਾ ਵੀ ਸੱਚ ਨੂੰ ਸਮਝਣ ਵਿੱਚ ਲੱਗਿਆ ਹੋਇਆ ਹੈ ਉਹ ਹੀ ਹੁਕਮ ਅਨੁਸਾਰ ਹੈ, ਤੇ ਉਹਨਾਂ ਸਾਰਿਆਂ ਦੀ ਰੱਖਿਆ ਕਰੋ। ਤੋਂ ਉਹ ਮੇਨ ਵਿਕਾਰ ਜਿਹੜੇ 5 ਵੱਡੇ ਮੰਨੇ ਗਏ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਇਹਨਾਂ ਤੋਂ ਰੱਖਿਆ ਕਰੋ, ਤੇ ਤਾਂ ਕਿ ਜਿਹੜਾ ਸੁਖੀ ਬਸੇ ਮੋਰ ਪਰਿਵਾਰ, ਇਹ ਸਾਰਾ ਜਿਹੜਾ ਸੱਚ ਨੂੰ ਸਮਝਣ ਵਾਲਾ ਪਰਿਵਾਰ ਹੈ ਉਹਦੀ ਰੱਖਿਆ ਕਰੋ। ਕਰਤਾਰ ਅੱਗੇ ਬੇਨਤੀ ਕੀਤੀ ਗਈ ਹੈ, ਪਰਮੇਸ਼ਰ ਅੱਗੇ ਬੇਨਤੀ ਕੀਤੀ ਗਈ ਹੈ। ਹੁਣ ਪਹਿਲਾਂ ਜਿਹੜੀ ਆਪਣਾ ਜਿਹੜਾ ਮੂਲ ਹੈ ਉਹਨੂੰ ਕਰਤਾਰ ਕਿਹਾ ਗਿਆ ਹੈ, ਕੇਵਲ ਕਾਲ ਈ ਕਰਤਾਰ। ਹੁਣ ਸਾਰਿਆਂ ਦਾ ਜਿਹੜਾ ਸ੍ਰਿਸ਼ਟੀ ਵਿੱਚ ਜਨਮ ਹੈਗਾ, ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਕਹਿੰਦੇ ਆਦ ਤੋਂ ਲੈ ਕੇ ਅੰਤ ਤੱਕ ਇੱਕੋ ਹੀ ਅਵਤਾਰ ਹੈਗਾ, ਉਹੀ ਸਾਡਾ ਗੁਰੂ ਹੈਗਾ, ਤੇ ਆਪਾਂ ਵੀ ਉਹਨੂੰ ਹੀ ਮੰਨਣਾ ਹੈਗਾ। ਹੁਣ ਆਪਾਂ ਜਿਹੜੀ ਖੋਜ ਕਰਨੀ, ਆਪਣੇ ਮੂਲ ਦੀ ਖੋਜ ਕਰਨੀ ਹੈਗਾ। ਮੂਲ ਜਿਹੜਾ ਕਰਤਾਰ ਹੈਗਾ ਤੇ ਉਹਦਾ ਜਿਹੜਾ ਮਨ ਹੈਗਾ ਉਹ ਕਰਤਾਰਾ ਹੈਗਾ, ਤੇ ਆਪਾਂ ਮੂਲ ਜਿਹੜਾ ਹੈਗਾ ਉਹਨੂੰ ਖੋਜਣਾ ਹੈਗਾ। ਉਹ ਪਹਿਲਾਂ ਹੀ ਹੁਕਮ ਵਿੱਚ ਹੈ, ਹੁਕਮੀ ਬੰਦਾ ਹੈ, ਤੇ ਜੇ ਆਪਾਂ ਉਹਦੀ ਖੋਜ ਕਰਾਂਗੇ ਉਹਦੇ ਸੁਭਾਅ ਬਾਰੇ ਜਾਣਕਾਰੀ ਮਿਲੂਗੀ। ਉਹਦੇ ਅਨੁਸਾਰ ਹੀ ਸੁਭਾਅ ਆਪਣਾ ਬਣਾਉਣਾ ਹੈ, ਆਪਣੇ ਮਨ ਨੂੰ
ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣ ਕੇ ਜਿੰਨੀ ਵੀ ਸਮਝ ਆਉਂਦੀ ਆ ਉਹਦੇ 'ਤੇ ਲਾਗੂ ਕਰਨੀ ਹੈ। ਜਿਵੇਂ ਜਿਵੇਂ ਉਹਦੇ 'ਤੇ ਲਾਗੂ ਕਰਦੇ ਜਾਵਾਂਗੇ ਉਹੀ ਤਪ ਹੈਗਾ, ਜਪ ਸਮਝਣਾ ਹੈਗਾ, ਉਹ ਤਪ ਜਿਹੜਾ ਮਨ 'ਤੇ ਉਸ ਗਿਆਨ ਨੂੰ ਲਾਗੂ ਕਰਨਾ ਹੈ। ਅਤੇ ਜਿਵੇਂ ਜਿਵੇਂ ਇਹ ਕਰਾਂਗੇ ਫਿਰ ਜਿਹੜਾ ਸੰਜਮ ਹੈਗਾ ਉਹ ਥੋੜ੍ਹਾ ਥੋੜ੍ਹਾ ਗਿਆਨ ਆਪਾਂ ਨੂੰ ਮਿਲਦਾ ਜਾਏਗਾ ਅਤੇ ਆਪਣੀ ਜਿਹੜੀ ਅਵਸਥਾ ਚੇਂਜ ਹੁੰਦੀ ਜਾਏਗੀ। ਸੁਖੀ ਬਸੇ ਮੋਰ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਚਾਹੇ ਕੋਈ ਸੇਵਕ ਵਾ ਚਾਹੇ ਸਿੱਖ ਆ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਉਹ ਸੁਖੀ ਬਸ ਸਕਣ। ਸੁਖੀ ਬਸਣ ਦਾ ਮਤਲਬ ਹੈਗਾ ਜਿਹਦੇ ਅੰਦਰ ਸੱਚ ਦਾ ਗਿਆਨ ਪ੍ਰਗਟ ਹੋ ਜਾਏਗਾ, ਜਿਹੜਾ ਹੁਕਮ ਅਨੁਸਾਰੀ ਹੋ ਜਾਏਗਾ, ਉਹੀ ਸੁਖੀ ਬਸ ਸਕਦਾ ਹੈ। ਜਿੰਨਾ ਚਿਰ ਆਪਣੇ ਅੰਦਰ ਦੁਵਿਧਾ ਹੈ ਉਹਨਾਂ ਚਿਰ ਆਪਾਂ ਦੁਖੀ ਹੈ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ। ਹੁਣ ਜਿਹੜੀ ਦੁਵਿਧਾ ਹੈਗੀ ਆ, ਜਿਹੜਾ ਇਹਨੂੰ ਮਾਰ ਲੈਂਦਾ ਉਹੀ ਸੂਰਮਾ ਹੈਗਾ ਅਤੇ ਉਹੀ ਪੂਰਾ ਹੈਗਾ। ਅਤੇ ਇਸ ਕਰਕੇ ਆਪਾਂ ਨੂੰ ਪਰਮੇਸ਼ਰ ਅੱਗੇ ਇਹੀ ਬੇਨਤੀ ਕਰਨੀ ਹੈ ਕਿ ਸਾਨੂੰ ਸੱਚ ਦਾ ਗਿਆਨ ਦੇਵੋ ਤਾਂ ਕਿ ਉਹਦੇ ਨਾਲ ਇਹ ਦੁਵਿਧਾ ਹੈਗੀ ਆ ਉਹ ਮਰ ਜਾਵੇ। ਦੁਵਿਧਾ ਦਾ ਮਤਲਬ ਹੁੰਦਾ ਆਪਣੇ ਅੰਦਰ ਦੋ ਵਿਚਾਰ ਹੈਗੇ, ਇੱਕ ਸੱਚ ਦਾ ਇੱਕ ਝੂਠ ਦਾ। ਆਪਾਂ ਸੱਚ ਵੀ ਸਮਝਣਾ ਚਾਹੁੰਦੇ ਆ ਅਤੇ ਝੂਠ ਨੂੰ ਵੀ ਨਹੀਂ ਛੱਡਣਾ ਚਾਹੁੰਦੇ, ਪਰ ਜਿੰਨਾ ਚਿਰ ਇਹ ਦੋਨੇ ਚੀਜ਼ਾਂ ਹੈਗੀਆਂ ਉਹਨਾਂ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਆਉਂਦੀ। ਇਸੇ ਕਰਕੇ ਪਰਮੇਸ਼ਰ ਅੱਗੇ ਬੇਨਤੀ ਕੀਤੀ ਗਈ ਹੈ, ਮੋਰ ਅੱਛਾ ਨਿਜ ਕਰਦੇ ਕਰੀਏ, ਸਭ ਬੈਰਨ ਕੋ ਆਜ ਸੰਘਰੀਏ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੇ ਮੇਰੀ ਰੱਛਾ ਆਪਣਾ ਹੱਥ ਦੇ ਕੇ ਕਰੋ, ਸਮਰੱਥ ਗੁਰੂ ਸਿਰ ਹੱਥ ਧਰਿਓ। ਜਿਹੜਾ ਸਮਰੱਥ ਗੁਰੂ ਹੈਗਾ ਉਹ ਜੇ ਸਿਰ 'ਤੇ ਹੱਥ ਧਰ ਦੇਵੇ ਤਾਂ ਜਿਹੜੇ ਸਾਰੇ ਕੰਮ ਫਿਰ ਉਹ ਠੀਕ ਹੋ ਜਾਂਦੇ ਹਨ। ਪਰ ਜਿਹੜਾ ਹੁਣ ਸਭ ਬੈਰਨ ਕੋ ਆਜ ਸੰਘਰੀਏ, ਜਿਹੜੇ ਮੇਰੇ ਬੈਰੀ ਹੈਗੇ, ਹੁਣ ਬੈਰੀ ਇੱਥੇ ਫੇਰ ਸੇਮ ਚੀਜ਼ ਉੱਪਰ ਦੁਸ਼ਟ ਆਇਆ ਸੀ, ਇੱਥੇ ਬੈਰਨ ਆ ਗਿਆ। ਹੁਣ ਬੈਰੀ ਦਾ ਮਤਲਬ ਕੋਈ ਸਰੀਰਕ ਲੈਵਲ ਦੇ ਦੁਸ਼ਮਣਾਂ ਦੀ ਗੱਲ ਨਹੀਂ ਹੈ। ਬੈਰੀ ਵੀ ਇੱਥੇ ਵੀ ਉਹੀ ਹੀ ਆਇਆ ਕਿ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਉਹਨਾਂ ਦਾ ਸੰਘਾਰ ਕਰੋ ਤਾਂ ਕਿ ਪੂਰਨ ਹੋਏ ਹਮਾਰੀ ਆਸ, ਤਾਂ ਕਿ ਜਿਹੜੇ ਜਗਿਆਸੂ ਹਨ ਉਹਨਾਂ ਦੀ ਇੱਛਾ ਪੂਰੀ ਹੋ ਸਕੇ ਅਤੇ ਉਹਨਾਂ ਦੇ ਤੋਰ ਭਜਨ ਕੀ ਰਹੇ ਪਿਆਸਾ, ਉਹਨਾਂ ਦੇ ਹਿਰਦੇ ਵਿੱਚ ਹਮੇਸ਼ਾ ਹੀ ਤੇਰੇ ਸੱਚ ਨੂੰ ਸਮਝਣ ਦੀ, ਤੇਰੇ ਨਾਲ ਜੁੜਨ ਦੀ ਪਿਆਸ ਰਹੇ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੁੱਖੇ ਖਾਏ ਚਲੀਏ ਦੁੱਖ। ਜਿਹਦੇ ਅੰਦਰ ਸੱਚ ਦੇ ਨਾਮ ਦੀ ਭੁੱਖ ਲੱਗ ਜਾਂਦੀ ਹੈ ਤੇ ਉਹਦੀ ਭੁੱਖ ਦੇ ਨਾਲ ਹੀ ਜਿਹੜੇ ਦੁੱਖਾਂ ਦਾ ਨਾਸ ਹੁੰਦਾ ਹੈ। ਦੁੱਖ ਦਾਰੂ ਸੁਖ ਰੋਗ ਪਿਆ, ਦੁੱਖ ਨੂੰ ਦਾਰੂ ਇਸੇ ਕਰਕੇ ਮੰਨਿਆ ਗਿਆ ਹੈ ਕਿ ਜਦੋਂ ਦੁੱਖ ਵਿੱਚ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ। ਕਿਉਂਕਿ ਦੁੱਖ ਵਿੱਚ ਹੀ ਸਾਰੇ ਸਿਮਰਨ ਕਰਦੇ, ਸੁੱਖ ਵਿੱਚ ਕੋਈ ਨਹੀਂ ਕਰਦਾ। ਇਸ ਕਰਕੇ ਦੀਵਾ ਤੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੁੱਕਾ ਜਮਸਿਓ ਮੇਲ। ਦੀਵਾ ਜਿਹੜਾ ਹੈਗਾ, ਜਿਹੜਾ ਦੀਵਾ ਜਾਲਣਾ ਹੈਗਾ, ਇਹ ਸੱਚ ਦਾ ਦੀਵਾ ਤਾਂ ਹੀ ਜਲਦਾ ਜਿਹਦੇ ਵਿੱਚ ਦੁੱਖਾਂ ਦਾ ਤੇਲ ਪਵੇ। ਇਹਦੇ ਵਿੱਚ ਦੁੱਖ ਪੈਂਦੇ ਰਹਿਣ ਅਤੇ ਜਿਹੜਾ ਸੱਚ ਉਹਨਾਂ ਨੂੰ ਸਾੜਦਾ ਰਹਿੰਦਾ ਹੈਗਾ। ਸਾੜਨ ਦਾ ਮਤਲਬ ਹੈ ਸੱਚ ਗਿਆਨ ਦਿੰਦਾ ਕਿ ਸੰਸਾਰ 'ਚ ਭਾਈ ਆਪਾਂ ਆਏ ਹਾਂ, ਸੱਚ ਨੂੰ ਸਮਝਣ ਆਏ ਹਾਂ। ਜਿੱਦਣ ਵੀ ਕਿਸੇ ਦਾ ਵੀ ਸਰੀਰ ਉਹਦਾ ਛੁੱਟ ਜਾਏਗਾ, ਆ ਭਾਵ ਆਖਰੀ ਸਮਾਂ ਆ ਜਾਏਗਾ ਅਤੇ ਜੋ ਕੁਛ ਤੂੰ ਇਕੱਠਾ ਕੀਤਾ ਹੈ ਉਹ ਨਾਲ ਨਹੀਂ ਜਾਵੇਗਾ। ਅਤੇ ਜਦੋਂ ਇਸ ਤਰ੍ਹਾਂ ਸਮਝ ਆਉਂਦੀ ਹੈ, ਹੌਲੀ ਹੌਲੀ ਕਰਕੇ ਵਿਅਕਤੀ ਜਿਹੜਾ ਹੈਗਾ ਅਟੈਚਮੈਂਟ ਜਿਹੜੀ ਹੈਗੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਇਹਨਾਂ ਦੇ ਨਾਲ ਹੈਗੀ, ਉਹ ਹੌਲੀ ਹੌਲੀ ਫਿਰ ਛੁੱਟਦੀ ਹੈ। ਜਦੋਂ ਆਪਾਂ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਵਾਚ ਕਰਦੇ ਹਾਂ ਕਿ ਸਾਰਾ ਕੁਝ ਹੁਕਮ ਵਿੱਚ ਹੁੰਦਾ ਹੈ, ਬੰਦੇ ਦੇ ਹੱਥ ਵਿੱਚ ਕੁਛ ਨਹੀਂ ਹੈਗਾ। ਅਤੇ ਜੇ ਕੁਛ ਨਹੀਂ ਹੈਗਾ ਅਤੇ ਜੇ ਇਸ ਵਿਚਾਰ ਨੂੰ ਇਹ ਤਿਆਗ ਦੇਵੇ ਅਤੇ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਲੱਗ ਜਾਵੇ ਤਾਂ ਫਿਰ ਇਹਦਾ ਜਿਹੜਾ ਹੈਗਾ ਸੁਖੀ ਵੱਸ ਸਕਦਾ ਹੈਗਾ ਅਤੇ ਸੱਚ ਨਾਲ ਜੁੜ ਸਕਦਾ ਹੈ। ਇਸ ਤਰ੍ਹਾਂ ਹੌਲੀ ਹੌਲੀ ਇਹ ਜਿਵੇਂ ਜਿਵੇਂ ਭੁੱਖ ਨੂੰ ਵਧਾਉਂਦਾ ਜਾਏਗਾ ਸੱਚ ਨੂੰ ਸਮਝਣ ਦੀ, ਤਾਂ ਇਸ ਨੂੰ ਸਮਝ ਆਉਂਦੀ ਜਾਂਦੀ ਹੈ। ਤੁਮੇ ਛਾੜ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ, ਸੇਵਕ ਸਿੱਖ ਹਮਾਰੇ ਤਾਰੀਏ, ਚੁਣ ਚੁਣ ਸਤਰ ਹਮਾਰੇ ਮਾਰੀਏ। ਸੱਚ ਨੂੰ ਛੱਡ ਕੇ ਹੋਰ ਕਿਸੇ ਵਿੱਚ ਧਿਆਨ ਨਹੀਂ ਲਾਉਣਾ ਹੈਗਾ। ਇਹੋ ਹੀ ਬੇਨਤੀ ਕੀਤੀ ਗਈ ਹੈ ਕਿ ਤੈਨੂੰ ਛੱਡ ਕੇ ਅਸੀਂ ਕਿਸੇ ਹੋਰ ਨੂੰ ਨਹੀਂ ਧਿਆਉਣਾ, ਤੇਰੇ ਤੇ ਭਰੋਸਾ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੁੱਕੇ ਬਾਰਕ ਤੂੰ ਹਰ ਪਿਤਾ ਮਾਇਆ। ਕਿ ਤੇਰੇ ਤੇ ਅਸੀਂ ਹੁਣ ਭਰੋਸਾ ਕੀਤਾ ਹੈ, ਤੇਰੇ ਤੇ ਯਕੀਨ ਕੀਤਾ ਹੈ, ਤੂੰ ਹੀ ਸਾਡਾ ਪਿਤਾ ਹੈ ਅਤੇ ਤੂੰ ਹੀ ਸਾਡਾ ਮਾਤਾ ਹੈ ਅਤੇ ਤੂੰ ਹੀ ਰੱਖਿਆ ਕਰਨੀ ਹੈ ਅਤੇ ਤੂੰ ਹੀ ਸਾਨੂੰ ਸੋਝੀ ਬਖਸ਼ਣੀ ਹੈ। ਕਹਿੰਦੇ ਜੋ ਵਾਰ ਚਾਹੂੰ ਸੋ ਤੁਮ ਤੇ ਪਾਊਂ, ਜਿਹੜਾ ਵੀ ਸਾਨੂੰ ਚੀਜ਼ ਦੀ ਜ਼ਰੂਰਤ ਹੈ, ਵਰ ਦੀ ਲੋੜ ਹੈ, ਭਾਵ ਗਿਆਨ ਦੀ ਲੋੜ ਹੈ, ਉਹ ਤੁਹਾਡੇ ਤੋਂ ਹੀ ਲਵਾਂਗੇ। ਸਾਨੂੰ ਹੋਰ ਕਿਸੇ ਦੇਵੀ ਦੇਵਤਿਆਂ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ। ਜਿਹੜੇ ਵੀ ਸੱਚ ਨੂੰ ਸਮਝਣਾ ਚਾਹੁੰਦੇ, ਚਾਹੇ ਸੇਵਕ ਆ ਚਾਹੇ ਸਿੱਖ ਹੈ, ਉਹਨਾਂ ਸਾਰਿਆਂ ਨੂੰ ਧਾਰੋ ਅਤੇ ਉਹਨਾਂ ਦੇ ਜਿਹੜੇ ਦੁਸ਼ਮਣ ਹੈਗੇ ਆ, ਦੁਸ਼ਮਣ ਇੱਥੇ ਫਿਰ ਉਹੀ ਹੈਗਾ ਜਿਹੜੇ ਵਿਕਾਰ ਹੈਗੇ ਮਨ ਵਿੱਚ, ਜਿਹੜੇ ਵਿਕਾਰ ਹੈਗੇ ਆ ਆਤਮਾ ਵਿੱਚ, ਜਿਹੜੇ ਵਿਕਾਰ ਹੈਗੇ ਉਹਨਾਂ ਨੂੰ ਖਤਮ ਕਰਨ ਦੀ, ਉਹਨਾਂ ਨੂੰ ਮਾਰਨ ਦੀ ਬੇਨਤੀ ਕੀਤੀ ਗਈ ਹੈ।
ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੇਵਕ ਚਾਹੇ ਸਿੱਖ ਹੈ, ਸਾਰੇ ਹੀ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਨ, ਪਰ ਪਰਮੇਸ਼ਰ ਹੈਲਪ ਉਹਨਾਂ ਦੀ ਕਰਦਾ ਹੈਗਾ ਜਿਹੜੇ ਗੁਰਬਾਣੀ ਦੇ ਉਪਦੇਸ਼ ਨੂੰ ਸੱਚ ਕਰਕੇ ਮੰਨਦੇ ਹਨ। ਤੇ ਜਿਹੜੇ ਸੱਚ ਕਰਕੇ ਨਹੀਂ ਮੰਨਦੇ, ਕਿਉਂਕਿ ਉਹ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਨ, ਫਿਰ ਉਹਨਾਂ ਦੀ ਜਿਹੜੀ ਪਰਮੇਸ਼ਰ ਹੈਲਪ ਮਦਦ ਨਹੀਂ ਕਰਦਾ। ਗੁਰ ਪੀਰ ਹਾਮੀ ਤਾਂ ਭਰੇ, ਜੇ ਮੁਰਦਾਰ ਨਾ ਖਾਏ। ਕਹਿੰਦੇ ਚਾਹੇ ਗੁਰ ਹੈ ਤੇ ਚਾਹੇ ਪੀਰ ਹੈ, ਜਿਹੜਾ ਸੱਚ ਹੈਗਾ ਉਹਦੀ ਮਦਦ ਕਰਦਾ ਹੈਗਾ, ਜੇ ਮੁਰਦਾਰ ਨਾ ਖਾਏ। ਮੁਰਦਾਰ ਦਾ ਮਤਲਬ ਹੈਗਾ ਮੁਰਦਾ ਖਾਣਾ ਨਹੀਂ ਹੈ। ਮੁਰਦਾਰ ਦਾ ਮਤਲਬ ਹੈਗਾ ਜਿਹੜਾ ਮਾਇਆ ਦਾ ਗਿਆਨ, ਮਾਇਆ ਦੇ ਗਿਆਨ ਨੂੰ ਨਾ ਲਵੇ, ਤੇ ਉਹਦੀ ਜਿਹੜਾ ਗੁਰ ਪੀਰ ਹੈਗਾ ਜਿਨ੍ਹਾਂ ਨੂੰ ਸੱਚ ਦੀ ਸਮਝ ਹੈਗੀ, ਉਹਨਾਂ ਦੀ ਮਦਦ ਕਰਦੇ ਹਨ। ਇਸ ਕਰਕੇ ਜੇ ਆਪਾਂ ਸੱਚ ਦੇ ਰਸਤੇ 'ਤੇ ਚੱਲਾਂਗੇ, ਹੁਕਮ ਅਨੁਸਾਰ ਚੱਲਾਂਗੇ, ਤਾਂ ਆਪਣੀ ਮਦਦ ਹੋ ਸਕਦੀ ਹੈ। ਇਸੇ ਤਰ੍ਹਾਂ ਇੱਥੇ ਵੀ ਇਹ ਬੇਨਤੀ ਕੀਤੀ ਗਈ ਹੈ। ਆਪ ਹਾਥ ਦੇ ਮੁਝੇ ਅਭਰੀਐ, ਮਰਨ ਕਾਲ ਕਾ ਤਰਾਸ ਨਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੋਜੂ ਕਰਿਓ ਰਚ। ਇਹ ਤੇ ਸ੍ਰੀ ਅਸਤੋਜੀ ਕਹਿਤਾ ਹੈ। ਇਹ ਵੀ ਅਕਾਲ ਸਰੂਪ ਜਿਹੜਾ ਜਿਨ੍ਹਾਂ ਨੂੰ ਸੱਚ ਦੀ ਸਮਝ ਹੈ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈਗੀ ਆ, ਸ਼ਬਦ ਗੁਰੂ ਹੈਗਾ, ਉਹਨੂੰ ਅਸਤੋਜ ਵੀ ਕਿਹਾ ਗਿਆ ਹੈਗਾ। ਕਹਿੰਦੇ ਆਪ ਹਾਥ ਦੇ ਮੁਝੇ ਵਰੀ, ਕਿ ਆਪਣਾ ਹੱਥ ਦੇ ਕੇ ਜਿਹੜੇ ਸੱਚ ਨੂੰ ਸਮਝਣਾ ਚਾਹੁੰਦੇ ਹਨ ਉਹਨਾਂ ਨੂੰ ਉਬਾਰੋ। ਮਰਨ ਕਾਲ ਕਾ ਤਰਾਸ ਨਵਰੀ, ਜਿਹੜਾ ਮਰਨ ਦਾ ਦੁੱਖ ਹੈਗਾ, ਉਹ ਜਿਹੜਾ ਡਰ ਹੈਗਾ, ਉਹਦਾ ਨਿਵਾਰਨ ਕਰੋ, ਕਿ ਆਪਣਾ ਹੱਥ ਦੇ ਕੇ ਸਾਨੂੰ ਉਬਾਰ ਲਓ। ਬਾਪ ਬੀਠਲਾ ਬਾਂਹ ਦੇ, ਭਗਤ ਨਾਮਦੇਵ ਜੀ ਦਾ ਵੀ ਸ਼ਬਦ ਹੈ ਕਿ ਹੇ ਬਾਪ ਬੀਠਲਾ, ਹੇ ਸਤਿਗੁਰ, ਹੇ ਪਰਮੇਸ਼ਰ, ਮੈਨੂੰ ਆਪਣਾ ਹੱਥ ਦੇ ਕੇ ਬਾਹਰ ਕੱਢ ਲੈ। ਹੁਣ ਮਰਨ ਕਾਲ ਕਾ ਤਰਾਸ ਨਵਰੀ, ਕਿਉਂਕਿ ਇੱਥੇ ਜਿਹੜਾ ਭਵ ਸਾਗਰ ਹੈਗਾ, ਭਵ ਸਾਗਰ ਸੁਖ ਸਾਗਰ ਮਾਏ, ਇਹ ਸੁਖ ਸਾਗਰ ਦੇ ਅੰਦਰ ਹੀ ਹੈ। ਜਿਹੜੇ ਸੁਖ ਸਾਗਰ ਵਿੱਚ ਹੈਗੇ ਆ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ, ਉਹਨਾਂ ਅੱਗੇ ਬੇਨਤੀ ਕੀਤੀ ਕਿ ਜਿਹੜਾ ਸਾਡਾ ਮਰਨ ਕਾਲ ਦਾ, ਮਰਨ ਦਾ ਡਰ ਹੈਗਾ, ਉਹਦਾ ਤਰਾਸ ਨਿਵਾਰੋ। ਕਿਉਂਕਿ ਮਰਨ ਦਾ ਡਰ ਕੀ ਹੈਗਾ, ਜਿੰਨਾ ਚਿਰ ਆਪਣੇ ਅੰਦਰ ਅਗਿਆਨਤਾ ਹੈਗੀ ਆ, ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹੈਗੇ। ਸਰੀਰ ਤਾਂ ਇਹ ਟਾਈਮਲੀ ਮਿਲਿਆ ਹੈਗਾ, ਜਿਹੜਾ ਆਪਣਾ ਮੂਲ ਹੈ, ਉਹਨੂੰ ਸੱਚ ਦਾ ਗਿਆਨ ਲੈਣ ਲਈ। ਪਰ ਜੇ ਆਪਾਂ ਜਿੰਨਾ ਚਿਰ ਆਪਾਂ ਸੱਚ ਦਾ ਗਿਆਨ, ਆਪਣੇ ਨਿੱਜ ਸਰੂਪ ਦਾ ਗਿਆਨ ਨਹੀਂ ਲੈਂਦੇ, ਆਪਾਂ ਨੂੰ ਇਹ ਡਰ ਲੱਗਿਆ ਰਹਿੰਦਾ ਕਿ ਮੈਂ ਮਰ ਜਾਣਾ ਹੈਗਾ। ਜਦ ਕਿ ਜਿਹੜਾ ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਹੁਣ ਜਦੋਂ ਜਿਉਂਦੇ ਜੀ ਆਪਣੀਆਂ ਇਛਾਵਾਂ ਨੂੰ ਤਿਆਗ ਦਿੰਦਾ ਹੈਗਾ, ਤੇ ਏਕ ਆਸ ਰੱਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਏਕ ਆਸ ਜਿਹੜੀ ਸੱਚ ਦੀ ਆਸ, ਸੱਚ ਤੇ ਭਰੋਸਾ ਕਰ ਲੈਂਦਾ ਹੈ, ਤੇ ਫਿਰ ਉਹਦੀ ਜਿਹੜੀ ਹੈ ਜਨਮ ਮਰਨ ਦਾ ਉਹਦਾ ਭਰਮ ਫੇ ਜਾਂਦਾ। ਪਰ ਜਿੰਨਾ ਚਿਰ ਉਹਨੂੰ ਪਰਮੇਸ਼ਰ ਤੇ ਭਰੋਸਾ ਨਹੀਂ ਹੈਗਾ, ਕਿਉਂਕਿ ਆਪਣੇ ਆਪ ਨੂੰ ਸਰੀਰ ਸਮਝਦਾ ਹੈ, ਸਰੀਰ ਦੀਆਂ ਲੋੜਾਂ ਵਿੱਚ ਹੀ ਫਸਿਆ ਰਹਿੰਦਾ ਹੈਗਾ, ਸੱਚ ਨੂੰ ਸਮਝਣ ਦਾ ਯਤਨ ਹੀ ਨਹੀਂ ਕਰਦਾ, ਇਸ ਤਰ੍ਹਾਂ ਹੁਕਮ ਦਾ ਵਿਰੋਧ ਕਰਦਾ ਹੈ, ਉਹਦੇ ਕਰਕੇ ਉਹਨੂੰ ਡਰ ਲੱਗਿਆ ਰਹਿੰਦਾ ਹੈ। ਤੇ ਇਸ ਡਰ ਨੂੰ ਨਿਵਾਰਨ ਕਰਨ ਲਈ ਇਹ ਹੈਗਾ ਕਿ ਆਪਾਂ ਹੁਕਮ ਵਿੱਚ ਚੱਲੀਏ, ਤੇ ਹੁਕਮ ਵਿੱਚ ਚੱਲਾਂਗੇ ਤਾਂ ਫਿਰ ਉਹਦਾ ਜਿਹੜਾ ਹੁਕਮ ਦਾ ਹੱਥ ਹੈ, ਤੇ ਉਹ ਆਪਣੀ ਮਦਦ ਕਰਦਾ ਹੈਗਾ। ਰਾਖ ਲਿਓ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਏ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤਰ ਦਸਕੰਤਾ। ਕਿ ਹੇ ਪਰਮੇਸ਼ਰ, ਤੂੰ ਸਾਰਿਆਂ ਨੂੰ ਰੱਖਣ ਵਾਲਾ ਹੈ। ਸਾਹਿਬ ਸੰਤ ਸਾਹਿਬ, ਤੂੰ ਜਿਹੜਾ ਸਾਹਿਬ ਹੈਗਾ, ਜਿੰਨੇ ਵੀ ਤੇਰੇ ਪਿਆਰੇ ਹਨ, ਉਹਨਾਂ ਦੀ ਤੂੰ ਰੱਖਿਆ ਕਰਦਾ ਹੈ। ਕਹਿੰਦੇ ਦੀਨ ਬੰਧੂ ਹੈਗਾ, ਦੀਨ ਬੰਧੂ ਭਾਵ ਜਿਹੜੇ ਸੱਚ ਅਨੁਸਾਰ ਚੱਲਦੇ ਹਨ, ਉਹਨਾਂ ਦੀ ਤੂੰ ਰੱਖਿਆ ਕਰਨ ਵਾਲਾ ਹੈ। ਤੇ ਜਿਹੜੇ ਦੁਸ਼ਟ ਹਨ, ਭਾਵ ਜਿਹੜੇ ਵਿਕਾਰ ਹਨ, ਉਹਨਾਂ ਨੂੰ ਤੂੰ ਮਾਰਨ ਵਾਲਾ ਹੈ। ਗਰਭ ਗੰਜਨ ਹੈ, ਜਿਹੜੇ 14 ਲੋਕ ਹੈ ਤੇ ਤਿੰਨੇ ਪੁਰੀਆਂ ਹਨ, ਉਹਦਾ ਕੰਤ ਹੈ। ਕੰਤ ਦਾ ਮਤਲਬ ਵੀ ਇੱਥੇ ਹੁਕਮ ਜਾਂ ਸ਼ਬਦ ਗੁਰੂ ਹੁੰਦਾ ਹੈ। ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜਦੋਂ ਅਲਪ ਸੁਖ ਜਿਹੜਾ ਹੈਗਾ, ਸੰਸਾਰੀ ਸੁੱਖਾਂ ਨੂੰ ਛੱਡ ਕੇ ਜਿਹੜਾ ਵੀ ਜਿਗਿਆਸੂ ਸੱਚ ਦੀ ਖੋਜ ਵਿੱਚ ਲੱਗ ਜਾਂਦਾ ਹੈ, ਤੇ ਫਿਰ ਉਹ ਜਿਹੜੇ ਛਿੰਨ ਭੰਗਰ ਹੈਗੇ, ਜਿਹੜੇ ਸਰੀਰ ਦੇ ਰਸਕਸ ਹੈ, ਉਹਨਾਂ ਨੂੰ ਛੱਡ ਦਿੰਦਾ ਹੈ। ਫਿਰ ਉਹ ਪਰਮ ਸੁੱਖ ਦੀ ਪ੍ਰਾਪਤੀ ਕਰ ਲੈਂਦਾ ਹੈ। ਕਿਉਂਕਿ ਜਿਹੜੇ ਸਰੀਰ ਦੇ ਸੁੱਖ ਹਨ, ਜਿੰਨੇ ਵੀ ਹਨ, ਉਹ ਸਾਰੇ ਰਸ ਕਸ ਹਨ। ਇੱਕ ਹੁੰਦਾ ਸ਼ਬਦ ਕਸ ਤੇ ਇੱਕ ਹੁੰਦਾ ਹੈ ਰਸ। ਇੱਕ ਆਤਮ ਰਸ ਹੈਗਾ ਤੇ ਇੱਕ ਰਸ ਕਸ ਹੈਗਾ। ਆਤਮ ਰਸ ਹੈਗਾ ਜਿਹੜਾ ਸੱਚ ਦਾ ਗਿਆਨ ਹੈਗਾ। ਕਸ ਜਿਵੇਂ ਤੁਸੀਂ ਦੇਖਿਆ ਹੋਊਗਾ, ਕਹਿਣ ਦੇ ਭਾਂਡੇ ਵਿੱਚ ਪਹਿਲੀਆਂ ਵਿੱਚ ਲੋਕ ਚੀਜ਼ਾਂ ਪਾਉਂਦੇ ਸੀ, ਤਾਂ ਉਹ ਕਈ ਵਾਰ
ਉਹਦੇ ਵਿੱਚ ਉਹ ਕੱਸ ਜਾਂਦੀ ਸੀ, ਜਿਵੇਂ ਉਹਦੇ 'ਚ ਦਹੀਂ ਪਾਇਆ ਉਹਦੇ 'ਚ ਹਰਾ ਜਿਹਾ ਰੰਗ ਆ ਜਾਂਦਾ ਸੀ, ਤਾਂ ਉਹ ਕਹਿੰਦੇ ਦਹੀਂ ਦੇ ਵਿੱਚ ਟੇਸਟ ਉਹ ਕੱਸ ਬਣ ਗਿਆ ਹੈਗਾ। ਕੱਸ ਦਾ ਮਤਲਬ ਹੁੰਦਾ ਥੋੜ੍ਹੀ ਦੇਰ ਰਹਿਣ ਵਾਲੇ ਹੈਗੇ ਆ, ਕਿ ਕਿਉਂਕਿ ਉਹ ਜਿਹੜਾ ਵੀ ਗਿਆਨ ਆਪਾਂ ਜੇ ਸਮਝ ਲਓ ਕਿ ਸੰਸਾਰੀ ਗਿਆਨ ਮੈਟਰ ਦਾ ਲੈਂਦੇ ਆ ਅਤੇ ਉਹ ਬਦਲਦਾ ਰਹਿੰਦਾ ਹੈਗਾ। ਪਰ ਜਿਹੜਾ ਆਤਮ ਰਸ ਹੈਗਾ, ਆਤਮ ਰਸ ਜੋ ਜਾਣ ਹੀ ਸੋ ਹੈ ਖਾਲਸ ਦੇਵ। ਜਿਹੜਾ ਆਤਮ ਰਸ ਨੂੰ ਜਾਣ ਲੈਂਦਾ ਹੈ, ਉਹੀ ਜਿਹੜਾ ਆਪਣਾ ਮੂਲ ਉਹ ਖਾਲਸ, ਉਹੀ ਅਸਲੀ ਦੇਵ ਹੈਗਾ, ਉਹੀ ਅਸਲੀ ਖਾਲਸਾ ਹੈਗਾ। ਹੁਣ ਆਤਮ ਰਸ ਜਿਹੜਾ ਉਹ ਕੱਸਦਾ ਨਹੀਂ, ਉਹਦਾ ਮਤਲਬ ਹੈ ਜਿਹੜਾ ਸੱਚ ਹੈਗਾ, ਜਿਹੜਾ ਸੱਚ ਦਾ ਗਿਆਨ ਹੈ, ਉਹ ਹਮੇਸ਼ਾ ਸੱਚ ਨੇ ਸੱਚ ਹੀ ਰਹਿਣਾ ਹੈ। ਸੱਚ ਪੁਰਾਣਾ ਹੋਵੇ ਨਾ ਹੀ ਸੀਤਾ ਕਦੇ ਨਾ ਪਾਟੇ। ਇਸ ਕਰਕੇ ਜਿਹੜਾ ਸੱਚ ਹੈਗਾ ਉਹ ਪੁਰਾਣਾ ਨਹੀਂ ਹੁੰਦਾ। ਸੱਚ ਜੋ ਗੁਰੂਆਂ ਨੇ ਜਾਂ ਭਗਤਾਂ ਨੇ ਜਿੰਨਿਆਂ ਨੇ ਵੀ ਸੱਚ ਬੋਲਿਆ ਹੈਗਾ, ਅਤੇ ਉਹ ਹੁਣ ਵੀ ਸੱਚ ਹੈ, ਫਿਰ ਵੀ ਸੱਚ ਰਿਹਾ। ਇਸੇ ਕਰਕੇ ਗਿਆ ਕਿ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਹੁਣ ਵੀ ਸੱਚ ਹੈਗਾ, ਬਾਅਦ ਵਿੱਚ ਵੀ ਸੱਚ ਹੀ ਰਹਿਣਾ ਹੈਗਾ। ਸੱਚ ਨਹੀਂ ਬਦਲਦਾ ਹੈਗਾ, ਸਿਰਫ ਜਿਹੜਾ ਬਦਲੇ ਗੋ ਰੂਪ ਦੇਖੇਗੀ ਦੁਨੀਆ। ਹੁਣ ਜਿਹੜੀ ਮਾਇਆ ਦੇ ਵਿੱਚ ਜਿਹੜਾ ਗਿਆਨ ਹੈਗਾ ਉਹ ਬਦਲਦਾ ਰਹਿੰਦਾ ਹੈ, ਉਹ ਚੇਂਜ ਹੁੰਦਾ ਰਹਿੰਦਾ ਹੈਗਾ, ਕਿਉਂਕਿ ਮਾਇਆ ਜਿਹੜੀ ਹੈਗੀ ਉਹਦਾ ਜਿਹੜਾ ਰੂਪ ਬਦਲਦਾ ਰਹਿੰਦਾ। ਜਿਵੇਂ ਬੱਚਾ ਛੋਟਾ ਹੈ, ਵੱਡਾ ਹੋਇਆ, ਜਵਾਨ ਹੋਇਆ, ਫਿਰ ਬੁੱਢਾ ਹੋਇਆ, ਇਸ ਤਰ੍ਹਾਂ ਉਹਦਾ ਰੂਪ ਬਦਲਦਾ ਰਹਿੰਦਾ, ਇੱਕ ਸਾਰ ਨਹੀਂ ਰਹਿੰਦਾ। ਪਰ ਜਿਹੜਾ ਗਿਆਨ ਹੈ ਅੰਦਰ, ਜੇ ਸੱਚ ਹੈਗਾ ਅੰਦਰ, ਜਿਹੜੀ ਜੋਤ ਹੈਗੀ ਉਹ ਹਮੇਸ਼ਾ ਰਹਿੰਦੀ ਹੈ। ਉਹ ਜਿਹੜਾ ਹੈਗਾ ਸੱਚ, ਉਹਦਾ ਜਿਹੜਾ ਗਿਆਨ, ਉਹਨੂੰ ਆਤਮ ਰਸ ਕਿਹਾ ਗਿਆ। ਉਹ ਅਸਲੀ ਰਸ ਹੈਗਾ, ਉਹ ਰਸ ਕਸ ਨਹੀਂ ਹੈਗਾ। ਇੱਕ ਆਤਮ ਰਸ ਹੁੰਦਾ ਹੈ ਜਿਹੜਾ ਰਸ ਕਦੀ ਨਹੀਂ ਬਦਲਦਾ, ਉਹ ਸੱਚ ਦਾ ਗਿਆਨ, ਨਾਮ ਰਸ ਕਹਿ ਲੈਂਦੇ ਉਹਨੂੰ ਹੀ ਅੰਮ੍ਰਿਤ ਨਾਮ ਕਿਹਾ ਗਿਆ ਹੈ, ਉਹ ਨਾਮ ਰਸ ਹੈ, ਸੱਚ ਦਾ ਗਿਆਨ। ਪਰ ਜਿਹੜਾ ਝੂਠ ਦਾ ਗਿਆਨ ਹੈਗਾ, ਸਾਖੀਆਂ ਜਾਂ ਹੋਰ ਜੋ ਵੀ ਮੈਟਰ ਦਾ ਗਿਆਨ ਹੈਗਾ, ਉਹ ਰਸ ਕਸ ਹੈਗਾ, ਉਹ ਥੋੜ੍ਹੀ ਦੇਰ ਲਈ ਹੁੰਦਾ ਹੈਗਾ। ਅਤੇ ਤੁਸੀਂ ਦੀਨਾਂ ਦੇ ਬੰਧੂ ਹੋ, ਦੁਸ਼ਟ ਜਿਹੜੇ ਵਿਕਾਰਾਂ ਨੂੰ ਖਤਮ ਕਰਨ ਵਾਲੇ ਹੋ, ਜਿਹੜੀਆਂ, ਕਿਉਂਕਿ ਜਿਹੜੇ ਹਿੰਦੂ ਮੱਤ ਵਿੱਚ ਬ੍ਰਹਮਪੁਰੀ, ਸ਼ਿਵਪੁਰੀ, ਬਿਸ਼ਨਪੁਰੀ, ਇਹ 3 ਪੁਰੀਆਂ ਮੰਨਦੇ ਹਨ। ਅਤੇ ਇੱਥੇ ਕਿਹਾ ਗਿਆ ਕਿ ਚਾਹੇ ਜਿੰਨੀਆਂ ਵੀ ਪੁਰੀਆਂ ਹਨ, ਜਿੰਨੇ ਵੀ ਲੋਕ ਹਨ, ਉਹ ਸਾਰਿਆਂ ਦਾ ਜਿਹੜਾ ਕੰਤ ਹੈ, ਸਾਰਿਆਂ ਦਾ ਜਿਹੜਾ ਰਖਵਾਲਾ ਹੈ, ਜਾਂ ਜਿਹਦੇ ਸਾਰੇ ਹੀ ਅੰਡਰ ਹਨ, ਉਹ ਤੁਸੀਂ ਹੋ। ਭਾਵ ਪਰਮੇਸ਼ਰ ਹੈ, ਸ਼ਬਦ ਗੁਰੂ ਹੈ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ शिवजू अवतारा, काल पाए कर विष्णु प्रकाशा, सकल काल का किया तमाशा। ਕਹਿੰਦੇ ਹੁਕਮ ਦੇ ਨਾਲ ਹੀ ਬ੍ਰਹਮਾ ਦੀ ਉਤਪਤੀ ਹੋਈ ਹੈ। ਹੁਕਮ ਦੇ ਨਾਲ ਜਿਹੜਾ ਸ਼ਿਵ ਜੀ ਹੈਗਾ, ਜਿਹਨੂੰ ਮਹਾਦੇਵ ਕਹਿੰਦੇ ਹੈਗੇ ਆ, ਉਹਦਾ ਵੀ ਜਨਮ ਉਹਦੇ ਹੁਕਮ ਨਾਲ ਹੀ ਹੋਇਆ ਹੈ। ਇਸੇ ਤਰ੍ਹਾਂ ਜਿਹੜਾ ਵਿਸ਼ਨੂੰ ਹੈਗਾ, ਹਿੰਦੂ ਮੱਤ ਵਿੱਚ ਜਿਹੜਾ ਰਾਮ ਆ, ਕ੍ਰਿਸ਼ਨ ਹੈ, ਉਹਨੂੰ ਵਿਸ਼ਨੂੰ ਦਾ ਅਵਤਾਰ ਮੰਨਦੇ ਹਨ। ਉਹ ਵੀ ਜਿਹੜੇ ਹੁਕਮ ਨੇ ਪੈਦਾ ਕੀਤੇ ਹਨ। ਸਕਲ ਕਾਲ ਕਾ ਕੀ, ਇਹ ਸਾਰਾ ਵੀ ਜਿੰਨੀ ਵੀ ਸ੍ਰਿਸ਼ਟੀ ਹੈਗੀ ਹੈ, ਜਾਂ ਇਹ ਹੁਕਮ ਦਾ ਤਮਾਸ਼ਾ ਹੈਗਾ, ਇਹ ਕੋਈ ਸਦਾ ਰਹਿਣ ਵਾਲਾ ਨਹੀਂ, ਇਹਦੇ ਵਿੱਚ ਚੇਂਜ ਆਉਂਦੀ ਰਹਿੰਦੀ ਹੈਗੀ, ਇਹ ਸਾਰਾ ਉਹਦਾ ਤਮਾਸ਼ਾ ਹੈਗਾ। ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸੇ ਆਈ, ਬਾਜੀਗਰ ਸਵਾਂਗ ਸਕੇਲਾ ਆਪਣੇ ਰੰਗ ਰਵੈ ਅਕੇਲਾ। ਇਹ ਤਾਂ ਕਹਿੰਦੇ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਬਾਜੀਗਰ ਨੇ ਬਾਜੀ ਪਾਈ ਹੈ, ਤੇ ਉਹ ਆਪਣੇ ਵੱਖਰੇ ਵੱਖਰੇ ਚੋਜ ਕਰਕੇ ਦਿਖਾਉਂਦਾ ਹੈ, ਤੇ ਅਖੀਰ ਵਿੱਚ ਜਿਹੜਾ ਆਪਣਾ ਤਮਾਸ਼ਾ ਸੰਕੋਚ ਲੈਂਦਾ ਹੈ, ਤੇ ਫਿਰ ਉਹ ਆਪਣਾ ਜਿਹੜਾ ਵੀ ਜੋ ਵੀ ਉਸਨੇ ਬਾਹਰ ਕੱਢਿਆ ਹੁੰਦਾ ਆਪਣੀ ਝੋਲੀ ਵਿੱਚੋਂ, ਫਿਰ ਉਹ ਝੋਲੀ ਵਿੱਚ ਪਾ ਕੇ ਝੋਲੀ ਆਪਣੇ ਮੋਢੇ 'ਤੇ ਰੱਖ ਕੇ ਚਲੇ ਜਾਂਦਾ ਹੈ। ਇਸੇ ਤਰ੍ਹਾਂ ਇਹ ਜਿਹੜਾ ਸੰਸਾਰ ਇੱਕ ਤਮਾਸ਼ੇ ਦੀ ਨਿਆਈ, ਤੇ ਇਹ ਹੁਕਮ ਦਾ ਪੈਦਾ ਕੀਤਾ ਹੋਇਆ ਹੈ, ਤਾਂ ਕਿ ਜਿਹੜੇ ਜੀਵ ਜਿਨ੍ਹਾਂ ਨੂੰ ਆਤਮ ਗਿਆਨ ਨਹੀਂ ਹੈ, ਜਿਨ੍ਹਾਂ ਦੇ ਗਿਆਨ ਵਿੱਚ ਕਮੀ ਹੈ, ਮਾਇਆ ਦੀ ਇੱਛਾਵਾਂ ਹਨ, ਉਹਦੇ ਕਰਕੇ ਤਮਾਸ਼ਾ ਹੈਗਾ। ਅਤੇ ਜਿਹਨੂੰ ਸੱਚ ਦੀ ਸਮਝ ਆ ਜਾਂਦੀ, ਉਹਦੇ ਲਈ ਫਿਰ ਜਿਹੜਾ ਤਮਾਸ਼ਾ ਬਣ ਜਾਂਦਾ ਹੈਗਾ। ਪਰ ਜਿੰਨਾ ਚਿਰ ਆਪਾਂ ਨੂੰ ਸਮਝ ਨਹੀਂ ਹੈ, ਆਪਾਂ ਤਮਾਸ਼ੇ ਦਾ ਹਿੱਸਾ ਹੈਗੇ। ਇਸ ਕਰਕੇ ਆਪਾਂ ਨੂੰ ਇਹ ਤਮਾਸ਼ਾ ਜਿਹੜਾ ਮੈਂ ਹੂੰ ਪਰਮ ਪੁਰਖ ਕਾ ਦਾਸਾ ਦੇਖਣ ਆਇਓ ਜਗਤ ਤਮਾਸ਼ਾ, ਜਿਹੜੇ ਪਰਮ ਪੁਰਖ ਦੇ, ਜਿਹੜੇ ਸੱਚ ਦੇ, ਜਿਹੜੇ ਹੁਕਮ ਦੇ ਦਾਸ ਹੁੰਦੇ ਹਨ, ਉਹਨਾਂ ਲਈ ਇਹ ਤਮਾਸ਼ਾ ਹੈ। ਪਰ ਜਿਹੜੇ ਹੁਕਮ ਦਾ ਵਿਰੋਧ ਕਰਦੇ ਹਨ, ਉਹਨਾਂ ਲਈ ਇਹ ਸੱਚ ਹੈਗਾ। ਉਹਨਾਂ ਨੂੰ ਇਹ ਸੰਸਾਰ ਸੱਚ ਲੱਗਦਾ ਹੈ, ਸੁਪਨਾ ਨਹੀਂ ਲੱਗਦਾ ਹੈ। ਜਵਨ ਕਾਲ ਜੋਗੀ ਸ਼ਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ, ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਕਹਿੰਦੇ ਜੇ ਇਸ ਹੁਕਮ ਨੇ ਸ਼ਿਵ ਜੀ ਨੂੰ ਜੋਗੀ ਸਮਝਦੇ ਆ, ਜਿਹੜਾ ਜੋਗੀ ਸ਼ਿਵ ਹੈਗਾ, ਉਹ ਵੀ ਹੁਕਮ ਨੇ ਹੀ ਪੈਦਾ ਕੀਤਾ ਹੈ। ਜਿਹੜੇ 4 ਵੇਦ ਕਹਿੰਦੇ 4 ਵੇਦ ਬ੍ਰਹਮੇ ਕੋ ਦੀ, ਉਹ ਜਿਹੜਾ ਬ੍ਰਹਮਾ ਵੀ ਹੁਕਮ ਨੇ ਹੀ ਪੈਦਾ ਕੀਤਾ ਹੈ। ਜਿਸ ਹੁਕਮ ਨੇ ਸਾਰਿਆਂ ਨੂੰ ਸੰਵਾਰਿਆ ਹੈ, ਸਾਰਿਆਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੱਤਾ ਹੈ, ਸਾਡੀ ਵੀ ਨਮਸਕਾਰ ਉਹਨੂੰ ਹੀ ਹੈਗੀ। ਨਮਸਕਾਰ ਹੈ ਤਾਹੇ ਹਮਾਰਾ। ਕਿਉਂਕਿ ਸੰਸਾਰ ਵਿੱਚ ਜਿਹੜੇ ਹੈਗੇ ਆ ਦੂਸਰੀਆਂ ਮੱਤਾਂ ਵਾਲੇ, ਜਿਹੜੇ ਹਿੰਦੂ ਮੱਤ ਜਿਹੜੀ, ਉਹਦੇ ਵਿੱਚ ਬ੍ਰਹਮਾ ਨੂੰ ਉਤਪਤੀ ਕਰਨ ਵਾਲਾ, ਵਿਸ਼ਨੂੰ ਨੂੰ ਪਾਲਣ ਵਾਲਾ,
ਤੇ ਸ਼ਿਵ ਜੀ ਨੂੰ ਜਿਹੜਾ ਸੰਘਾਰ ਕਰਨ ਵਾਲਾ ਮੰਨਦੇ ਹਨ। ਪਰ ਗੁਰਬਾਣੀ ਅਨੁਸਾਰ ਇਹ ਜਿਹੜੇ ਤਿੰਨੇ ਹੀ ਹੈਗੇ ਆ, ਇਹ ਵੀ ਹੁਕਮ ਨੇ ਪੈਦਾ ਕੀਤੇ ਹਨ। ਤੇ ਜੇ ਇਸ ਹੁਕਮ ਨੇ ਪੈਦਾ ਕੀਤਾ ਹੈ ਤੇ ਅਸੀਂ ਉਹਨੂੰ ਹੀ ਮੰਨਣਾ ਹੈਗਾ। ਸਾਨੂੰ ਇਹਨਾਂ ਦੀ ਪੂਜਾ ਕਰਨ ਦੀ ਲੋੜ ਨਹੀਂ ਗੇ, ਕਿਉਂਕਿ ਸੱਚ ਨੇ ਪੈਦਾ ਕੀਤਾ। ਸਾਰੀ ਸ੍ਰਿਸ਼ਟੀ ਸੱਚ ਨੇ ਪੈਦਾ ਕੀਤੀ ਹੈ। ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਂਤ ਜਸ਼ਨ ਉਪਜਾਇਓ, ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਕਹਿੰਦੇ ਜੇ ਇਸ ਹੁਕਮ ਨੇ ਸਾਰਾ ਜਗਤ ਪੈਦਾ ਕੀਤਾ ਹੈ, ਬਣਾਇਆ ਹੈ, ਦੇਵਤੇ ਤੇ ਦੈਂਤ ਤੇ ਜਸ਼ਨ ਵੀ ਉਪਜਾਏ ਹਨ, ਉਹਨਾਂ ਨੂੰ ਵੀ ਪੈਦਾ ਕੀਤਾ ਹੈ। ਆਦ ਤੋਂ ਲੈ ਕੇ ਅੰਤ ਤੱਕ ਜਿਹੜਾ ਇੱਕੋ ਹੀ ਹੈਗਾ ਅਵਤਾਰ, ਏਕੇ ਅਵਤਾਰਾ, ਇੱਕੋ ਹੀ ਜਿਹੜਾ ਸੱਚ ਹੈਗਾ, ਜਿਹੜਾ ਹੁਕਮ ਹੈਗਾ, ਉਹਨੂੰ ਨਮਸਕਾਰ ਕਰਨੀ ਹੈ। ਕਹਿੰਦੇ ਸੋਈ ਗੁਰੂ ਸਮਝਿਓ ਹਮਾਰਾ। ਕਹਿੰਦੇ ਉਹੀ ਸਾਡਾ ਗੁਰੂ ਹੈ। ਤੇ ਸਿੱਖਾਂ ਨੂੰ ਵੀ, ਜਿਹੜੇ ਵੀ ਸੱਚ ਨੂੰ ਸਮਝਣ ਵਾਲੇ ਜਗਿਆਸੂ ਹਨ, ਉਹਨਾਂ ਨੂੰ ਵੀ ਇਹੋ ਹੀ ਉਪਦੇਸ਼ ਹੈ ਕਿ ਉਹਨਾਂ ਨੇ ਵੀ ਗੁਰੂ ਜਿਹੜਾ ਸ਼ਬਦ ਗੁਰੂ ਨੂੰ ਹੀ ਮੰਨਣਾ ਹੈਗਾ। ਸੋਈ ਗੁਰੂ ਸਮਝਿਓ ਹਮਾਰਾ। ਤੇ ਸਾਡਾ ਵੀ ਉਹੀ ਗੁਰੂ ਆ ਤੇ ਤੁਸੀਂ ਵੀ ਉਹਨੂੰ ਸਮਝਣਾ। ਬ੍ਰਹਮਾ ਵਿਸ਼ਨੂੰ ਜਾਂ ਮਹੇਸ਼ ਜਾਂ ਹੋਰ ਕੋਈ ਵੀ ਪਖੰਡੀ ਬਾਬਾ, ਉਹਦੇ ਪਿੱਛੇ ਨਹੀਂ ਲੱਗਣਾ। ਸਿਰਫ ਗੁਰਬਾਣੀ ਦੇ ਉਪਦੇਸ਼ ਨੂੰ ਸੁਣਨਾ ਹੈ, ਸਮਝਣਾ ਹੈ, ਆਪਣੇ ਆਪੇ ਦੀ ਖੋਜ ਕਰਨੀ ਹੈਗੀ ਆ। ਤੇ ਕਿਉਂਕਿ ਜਿਹੜਾ ਸੱਚ ਹੈਗਾ, ਸੱਚ ਦੇ ਇੱਛਾ ਦੇ ਅਨੁਸਾਰ ਹੀ ਸਾਰੀ ਸ੍ਰਿਸ਼ਟੀ ਵਿੱਚ ਆਉਂਦੀ ਹੈ ਤੇ ਉਹਦੀ ਇੱਛਾ ਅਨੁਸਾਰ ਹੀ ਸਮੇਟੀ ਜਾਂਦੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮਾਂਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਨਨ ਗਿਆਨ ਧਿਆਨ, ਨਾਮ ਕੇ ਧਾਰੇ ਆਗਾਸ ਪਤਾਲ। ਚਾਹੇ ਆਕਾਸ਼ ਹੈ, ਚਾਹੇ ਪਤਾਲ ਆ, ਸਾਰੇ ਸੱਚ ਦੇ ਧਾਰਨ ਕੀਤੇ ਹੋਏ ਹਨ, ਸੱਚ ਦੀ ਇੱਛਾ ਦੇ ਅੰਡਰ ਹੀ ਹਨ। ਇਸ ਕਰਕੇ ਆਪਾਂ ਸੱਚ ਨੂੰ ਹੀ ਸਭ ਕੁਝ ਸਮਝਣਾ ਹੈ, ਹੁਕਮ ਨੂੰ ਹੀ ਸਾਰਾ ਕੁਝ ਸਮਝਣਾ ਹੈ। नमस्कार तिसही को हमारी सकल प्रजा, जिन आप सवारी, ਸਿਵਕਨ ਕੋ ਸਿਵਗਨ ਸੁਖ ਦਿਓ, ਸਤਰਨ ਕੋ ਪਾਲਮੋ ਬਦ ਗਿਓ। ਸਾਡੀ ਨਮਸਕਾਰ ਵੀ ਉਹਨੂੰ ਹੀ ਹੈਗੀ ਆ ਜਿਹਨੇ ਸਾਰੀ ਪ੍ਰਜਾ ਨੂੰ ਸਵਾਰਿਆ ਹੈ ਤੇ ਸਵਾਰ ਰਿਹਾ ਹੈ। ਜਿਹੜੇ ਹੁਕਮ ਅਨੁਸਾਰ ਚੱਲਦੇ ਹਨ ਉਹਨਾਂ ਨੂੰ ਉਹ ਸਾਰੇ ਗੁਣ ਦਿੰਦਾ ਹੈਗਾ ਤੇ ਗੁਣਾਂ ਦੇ ਕਰਕੇ ਉਹਨਾਂ ਨੂੰ ਸੁੱਖ ਮਿਲਦਾ ਹੈਗਾ। ਸਤਰਨ ਕੋ ਪਾਲਮੋ ਬਦ ਗਿਓ। ਸੱਚ ਕਾਲ ਕੂੜ ਵਰਤਿਆ। ਜਿਹੜਾ ਸੱਚ ਝੂਠ ਦਾ ਕਾਲ ਹੈਗਾ, ਇਸ ਤਰ੍ਹਾਂ ਜਿਹੜੇ ਵੀ ਵਿਕਾਰ ਹਨ ਉਹਨਾਂ ਦਾ ਜਿਹੜਾ ਨਾਸ ਕਰਦਾ ਹੈ। ਹੁਣ ਇੱਥੇ ਦੇਖਣ ਵਾਲੀ ਗੱਲ ਹੈ ਕਿ ਜਦੋਂ ਬੈਰਨ ਆਇਆ ਹੈ, ਦੁਸ਼ਟ ਆਇਆ ਹੈ, ਸ਼ਤਰਨ ਆਇਆ ਹੈ, ਜਦੋਂ ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ ਤੇ ਆਪਣੇ ਜਿਹੜੇ ਦੁਸ਼ਮਣ ਹੈਗੇ ਆ ਉਹ ਆਪਣੇ ਕਿਸੇ ਨਾਲ ਆਪਣੀ ਬਣਦੀ ਨਹੀਂ, ਆਪਾਂ ਉਹਨਾਂ ਨੂੰ ਦੁਸ਼ਮਣ ਸਮਝਦੇ, ਵੈਰੀ ਤਾਂ ਮਿੱਤਰ ਹੈਗਾ। ਪਰ ਗੁਰਬਾਣੀ ਕਹਿੰਦੀ ਹੈ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੋਂ ਮੇਲ ਕੀਓ ਮੇਰੇ ਰਾਜਨ। ਜਿਹੜਾ ਵੀ ਹੁਕਮ ਅਨੁਸਾਰ ਚੱਲਦਾ ਹੈ ਉਹਦੇ ਖਤਮ ਹੋ ਜਾਂਦੇ ਆ, ਹੁਕਮ ਇਹਨਾਂ ਨੂੰ ਖਤਮ ਕਰ ਦਿੰਦਾ ਹੈ, ਉਹਦੇ ਸਿਰ ਤੇ ਹੱਥ ਰੱਖ ਦਿੰਦਾ ਹੈ, ਇਹਨਾਂ ਤੋਂ ਉੱਪਰ ਉੱਠ ਜਾਂਦਾ, ਉਸਦੀ ਅਵਸਥਾ ਚੇਂਜ ਹੋ ਜਾਂਦੀ ਹੈ। ਉਹਦੇ ਲਈ ਫਿਰ ਜਿਹੜੇ ਹੈਗੇ ਆ ਦੁਸ਼ਟ ਕਹਿ ਲਓ, ਬੈਰਨ ਕਹਿ ਲਓ, ਸ਼ਤਰਨ ਕਹਿ ਲਓ, ਉਹ ਸਾਰੇ ਜਿਹੜੇ ਫਿਰ ਵਿਕਾਰ ਰਹਿ ਜਾਂਦੇ ਹਨ। ਆਤਮਾ ਦੇ ਵਿੱਚ ਅਗਿਆਨਤਾ ਦੇ ਕਰਕੇ ਜਿਹੜਾ ਉਹ ਸਰੀਰ ਦੁਆਰਾ ਦੂਸਰਿਆਂ ਨਾਲ ਜੋ ਵੀ ਬਿਹੇਵ ਕਰਦਾ ਹੈ, ਜਿਹਦੇ ਅੰਦਰ ਸੱਚ ਦਾ ਗਿਆਨ ਹੈ, ਉਹ ਸਾਰਿਆਂ ਨੂੰ ਬਰਾਬਰ ਸਮਝਦਾ ਹੈ। ਸਾਰਿਆਂ ਵਿੱਚ ਖਾਲਕ ਖਲਕ ਖਲਕ ਮੈਂ ਖਾਲਕ, ਉਹ ਸਾਰਿਆਂ ਦੇ ਵਿੱਚ ਸੱਚ ਨੂੰ ਹੀ ਸਮਝਦਾ ਹੈਗਾ। ਪਰ ਜਿਹਦੇ ਅੰਦਰ ਸੱਚ ਨਹੀਂ ਹੈਗਾ ਉਹ ਉਹਨੂੰ ਸਰੀਰ ਸਮਝਦਾ ਹੈ, ਸਰੀਰ ਕਰਕੇ ਉਹਨਾਂ ਦੇ ਨਾਲ ਦੁਸ਼ਮਣੀ ਹੈਗੀ। ਤੇ ਇਸ ਕਰਕੇ ਇੱਥੇ ਜਿਹੜੀ ਅਵਸਥਾ ਦੇ ਹਿਸਾਬ ਨਾਲ ਗੱਲ ਕੀਤੀ ਗਈ ਹੈ ਤੇ ਇਹ ਤੁਰਿਆਪਦ ਦੀ ਗੱਲ ਹੈਗੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਪਰਮੇਸ਼ਰ ਤੂੰ ਘਟ ਘਟ ਦੇ ਅੰਦਰ ਦੀ ਜਾਣਦਾ ਹੈਗਾ ਤੇ ਚਾਹੇ ਕੋਈ ਭਲਾ ਚਾਹੇ ਬੁਰਾ ਹੈਗਾ ਉਹਦੀ ਜਿਹੜੀ ਪੀੜ ਵੀ ਤੂੰ ਪਛਾਣਦਾ ਹਾਂ। ਚਾਹੇ ਚੀਂਟੀ ਹੈਗੀ ਤੇ ਚਾਹੇ ਕੁੰਚਰ, ਚਾਹੇ ਕੀੜੀ ਹੈ ਤੇ ਚਾਹੇ ਹਾਥੀ ਹੈਗਾ। ਚੀਂਟੀ ਦਾ ਮਤਲਬ ਹੁੰਦਾ ਚਾਹੇ ਨਿਮਰਤਾ ਵਾਲਾ ਹੈ, ਭਗਤ ਹੈ, ਆਪਣੇ ਆਪ ਨੂੰ ਸਭ ਤੋਂ ਛੋਟਾ ਸਮਝਣ ਵਾਲਾ ਦਾਸ ਹੈ। ਚਾਹੇ ਕੋਈ ਹਾਥੀ ਵਰਗਾ ਹੈਗਾ, ਹੰਕਾਰੀ ਹੈਗਾ, ਆਪਣੇ ਆਪ ਨੂੰ ਸਭ ਤੋਂ ਵੱਡਾ ਸਮਝਣ ਵਾਲਾ ਹੈਗਾ। ਅਸਥੂਲਾ ਇਸ ਰੂਪ ਵਾਲਾ ਜਿਹੜਾ ਆਪਣੇ ਆਪ ਨੂੰ ਸਰੀਰ ਹੀ ਸਮਝਦਾ, ਇੱਦਾਂ ਦਾ ਬੰਦਾ ਹੈਗਾ। ਸਭ ਪਰ ਕਿਰਪਾ ਦ੍ਰਿਸ਼ਟੀ ਕਰ ਫੂਲਾ। ਪਰ ਤੇਰੀ ਸਾਰਿਆਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਹੈਗੀ ਆ ਤੇ ਤੁਸੀਂ ਇਸ ਤਰ੍ਹਾਂ ਸਾਰਿਆਂ ਦੀ ਮਦਦ ਕਰਨ ਵਾਲੇ ਹੋ। ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ, ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਪਟ ਪਟ ਕੀ ਜਾਣੇ। ਕਹਿੰਦੇ ਪਰ ਇੱਕ ਗੱਲ ਤੇਰੀ ਜ਼ਰੂਰ ਹੈਗੀ ਆ, ਜੇ ਸੰਤਾਂ ਨੂੰ ਕੋਈ ਦੁੱਖ ਦਿੰਦਾ ਹੈ, ਜਿਹੜੇ ਸੱਚ ਨੂੰ ਸਮਝਣ ਵਾਲੇ ਹਨ, ਸੱਚ ਨਾਲ ਪਿਆਰ ਕਰਨ ਵਾਲੇ, ਹੁਕਮ ਅਨੁਸਾਰੀ ਹਨ, ਭਗਤ ਹਨ, ਉਹ ਜੇ ਕੋਈ ਦੁਖੀ ਹੁੰਦਾ ਤੇ ਤਾਂ ਤੂੰ ਜ਼ਰੂਰ ਦੁਖੀ ਹੁੰਦਾ ਹੈ। ਸੁਖ ਪਾਏ ਸਾਧਨ ਕੇ ਸੁਖ, ਕਿਉਂਕਿ ਤੂੰ ਜੇ ਉਹ ਸੁਖੀ ਹਨ ਜਿਹੜੇ ਸੱਚ ਦਾ ਗਿਆਨ ਲੈਣ ਆਏ ਹਨ, ਉਹਨਾਂ ਨੂੰ ਸੱਚ ਦਾ ਗਿਆਨ ਮਿਲ ਰਿਹਾ ਹੈ,
ਤਾਂ ਤੈਨੂੰ ਆਨੰਦ ਫੀਲ ਹੁੰਦਾ ਹੈ। ਪਰ ਜੇ ਉਹਨਾਂ ਨੂੰ ਕੋਈ ਦੁੱਖ ਦਿੰਦਾ ਹੈ ਫਿਰ ਉਹਨਾਂ ਦਾ ਗਰਭ ਗੰਜਨ ਉਹਨਾਂ ਦੇ ਹੰਕਾਰ ਦਾ ਨਾਸ ਕਰਦਾ ਹੈਗਾ। ਇਸ ਕਰਕੇ ਤੂੰ ਇੱਕ ਦੀ ਹਰੇਕ ਦੀ ਪੀੜ ਦੀ ਪਛਾਣ ਰੱਖਦਾ ਹੈ, ਹਰੇਕ ਦੀ ਪੀੜ ਨੂੰ ਜਾਣਦਾ ਹੈ। ਇਸ ਤਰ੍ਹਾਂ ਤੂੰ ਹਰੇਕ ਦੇ ਹਿਰਦੇ ਵਿੱਚ ਕੀ ਹੈਗਾ, ਕਿਸ ਤਰ੍ਹਾਂ ਦੀਆਂ ਇੱਛਾਵਾਂ ਹਨ, ਕਿਸ ਤਰ੍ਹਾਂ ਦੇ ਉਹਦੇ ਅੰਦਰ ਅਗਿਆਨਤਾ ਦੇ ਪਰਦੇ ਹਨ, ਉਹ ਸਾਰਿਆਂ ਨੂੰ ਤੂੰ ਜਾਣਦਾ ਹੈ। ਜਬ ਉਦਕਰਖ ਕਰਾ ਕਰਤਾਰਾ ਪਰਜਾ ਤਤ ਤਬ ਦੇ ਅਪਾਰਾ ਜਬ ਅਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇ ਤਰ ਸਭ। ਕਰਤਾਰਾ ਜਦੋਂ ਤੂੰ ਉਦਕਰਖ ਕਰਦਾ, ਉਦਕਰਖ ਦਾ ਮਤਲਬ ਹੁੰਦਾ ਜਿਵੇਂ ਉਲਟੀ ਕਰਨਾ, ਅੰਦਰੋਂ ਕੋਈ ਚੀਜ਼ ਬਾਹਰ ਕੱਢਣੀ, ਤੇ ਅਕਰਖ ਦਾ ਹੁੰਦਾ ਹੈ ਮਤਲਬ ਕੋਈ ਚੀਜ਼ ਨੂੰ ਅੰਦਰ ਖਿੱਚਣਾ। ਇਸ ਤਰ੍ਹਾਂ ਜਦੋਂ ਤੂੰ ਉਦਕਰਖ ਕਰਦਾ ਹੈ, ਭਾਵ ਜਿਨ੍ਹਾਂ ਜੀਵਾਂ ਦੇ ਅੰਦਰ ਅਗਿਆਨਤਾ ਹੁੰਦੀ ਹੈ ਉਹਨਾਂ ਦਾ ਜਿਹੜਾ ਮਨ ਪੈਦਾ ਹੋ ਜਾਂਦਾ ਹੈ, ਉਹਨਾਂ ਦੇ ਅੰਦਰ ਇੱਛਾ ਪੈਦਾ ਹੋ ਜਾਂਦੀ ਹੈ, ਤੇ ਉਹ ਇੱਛਾ ਦੇ ਕਰਕੇ ਉਹਨਾਂ ਦੀਆਂ ਜਿਹੜੀਆਂ ਫਿਰ ਵੱਖਰੀਆਂ ਦੇਹਾਂ ਬਣ ਜਾਂਦੀਆਂ, ਸਰੀਰ ਬਣ ਜਾਂਦੇ ਹਨ। ਜਬ ਅਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇ ਧਰ ਸਭ ਹੁਣ। ਕਿਉਂਕਿ ਜਦੋਂ ਕਿਤੇ ਤੂੰ ਕਹਿੰਦੇ ਉਹਨਾਂ ਦਾ ਆਕਰਸ਼ਣ ਭਾਵ ਇੱਛਾਵਾਂ ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਜਦੋਂ ਕਿਸੇ ਅੰਦਰ ਸੱਚ ਦੀ ਸਿੱਖਿਆ ਜਾਗਦੀ ਹੈ ਤਾਂ ਜਿਉਂਦੇ ਜੀ ਇੱਛਾ ਨੂੰ ਤਿਆਗ ਦਿੰਦਾ ਹੈ। ਇਸ ਤਰ੍ਹਾਂ ਉਹ ਆਕਰਸ਼ਣ ਕਰ ਲੈਂਦਾ, ਭਾਵ ਆਪਣੀਆਂ ਇੱਛਾਵਾਂ ਦਾ ਤਿਆਗ ਕਰ ਲੈਂਦੇ ਹਨ, ਸੁੰਨ ਸਮਾਧ ਹੋ ਜਾਂਦੇ ਹਨ, ਉਹ ਤੇਰੇ ਵਿੱਚ ਮਿਲ ਜਾਂਦੇ ਹਨ। ਉਹਨਾਂ ਦਾ ਆਕਰਸ਼ਣ ਕਰ ਲੈਂਦਾ ਹੈ, ਭਾਵ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਅਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੇਦ ਆਰ ਆਲਮ। ਜਿੰਨਿਆਂ ਨੇ ਵੀ ਕਿਸੇ ਵੀ ਤਰ੍ਹਾਂ ਦਾ ਸ੍ਰਿਸ਼ਟੀ ਵਿੱਚ ਜਿਹਨੇ ਵੀ ਆਕਾਰ ਧਾਰਿਆ ਹੋਇਆ ਹੈ, ਆਪ ਆਪਣੀ ਬੂਝ ਆਚਾਰ, ਉਹ ਆਪ ਆਪਣੀ ਬੁੱਧ ਦੇ ਅਨੁਸਾਰ ਤੇਰਾ ਆਚਾਰਨ ਕਰਦੇ ਹਨ, ਤੇਰੇ ਬਾਰੇ ਜਾਣਕਾਰੀ ਦਿੰਦੇ ਹਨ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਿੰਨੇ ਵੀ ਤੇਰੇ ਗਿਆਨ ਦਾ ਭੇਦ ਆਪ ਆਪਣੀ ਬੁੱਧ ਅਨੁਸਾਰ ਦੱਸਦੇ ਹਨ, ਗਿਆਨ ਤੇਰਾ ਦਿੰਦੇ ਹਨ, ਤੇਰੀ ਜਾਣਕਾਰੀ ਦਿੰਦੇ ਹਨ। ਕੋਈ ਵੀ ਜਿਹੜਾ ਵੀ ਤੇਰੀ ਜਾਣਕਾਰੀ ਦੇ ਰਿਹਾ ਆਪਣੀ ਬੁੱਧ ਅਨੁਸਾਰ, ਉਹਨਾਂ ਸਾਰਿਆਂ ਤੋਂ ਤੂੰ ਅਲੱਗ ਰਹਿੰਦਾ ਹੈ। ਕਿਉਂਕਿ ਜਿਹਨੇ ਤੈਨੂੰ ਜਾਣਿਆ ਨਹੀਂ ਹੈ ਉਹ ਤੇਰੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ। ਇਸ ਕਰਕੇ ਉਹ ਆਪ ਆਪਣੀ ਬੁੱਧ ਅਨੁਸਾਰ ਤੇਰਾ ਵਰਣਨ ਕਰਦੇ ਹਨ। ਪਰ ਜਿਹੜੇ ਭਗਤ ਹੁੰਦੇ ਹਨ, ਜਿਹੜੇ ਤੇਰੇ ਨਾਲ ਮਿਲ ਜਾਂਦੇ ਹਨ, ਉਹ ਤੇਰੀ ਸਹੀ ਅਕਥ ਕਥਾ ਦਾ ਜਾਣਕਾਰੀ ਦਿੰਦੇ ਹਨ। ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਅਚਾਰਤ ਭੇਦਾ ਜਾ ਕੋ ਭੇਵ ਨ ਪਾਉ ਤੇ ਭੇਦਾ। ਤੂੰ ਨਿਰੰਕਾਰ ਹੈਗਾ, ਨਿਰਵਕਾਰ, ਤੇਰੇ ਵਿੱਚ ਕੋਈ ਵਿਕਾਰ ਨਹੀਂ ਹੈ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਉਹ ਕੋਈ ਨਹੀਂ ਹੈ ਤੇਰੇ ਵਿੱਚ। ਨਿਰਲੰਭ, ਤੈਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ ਹੈ, ਮਾਇਆ ਦੇ ਆਸਰੇ ਤੋਂ ਪਰੇ ਹੈ। ਬਾਕੀ ਜਿੰਨਿਆਂ ਨੇ ਵੀ ਸਰੀਰ ਧਾਰਨ ਕੀਤੇ ਹੋਏ ਆ ਜਾਂ ਜਿਹੜੇ ਵੀ ਅੱਖਾਂ ਨੂੰ ਦਿਸਦੇ ਹੈਗੇ ਉਹ ਨਿਰਲੰਭ ਨਹੀਂ ਹੈਗੇ, ਉਹਨਾਂ ਨੇ ਮਾਇਆ ਦਾ ਆਸਰਾ ਲਿਆ ਹੈ। ਪਰ ਤੂੰ ਨਿਰਲੰਭ ਹੈਗਾ, ਤੂੰ ਆਦ ਹੈਗਾ, ਸਾਰੀ ਸ੍ਰਿਸ਼ਟੀ ਦਾ ਤੂੰ ਆਦ ਹੈ। ਅਨੀਲ, ਤੇਰੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸ੍ਰਿਸ਼ਟੀ ਦਾ ਆਦ ਜੋਤ ਹੈ ਪਰ ਜੋਤ ਦਾ ਆਦ ਨਹੀਂ, ਇਸ ਕਰਕੇ ਤੂੰ ਅਨਾਦੀ ਹੈਗਾ। ਅਸੰਭ, ਤੇਰੀ ਕੋਈ ਸੰਭਾਲ ਨਹੀਂ ਕਰਦਾ, ਤੂੰ ਆਪਣੀ ਸੰਭਾਲ ਖੁਦ ਕਰਦਾ ਹੈਗਾ। ਅਸੰਭ ਹੈ। ਇਸ ਤਰ੍ਹਾਂ ਜਿਹੜੇ ਮੂੜ ਹੈਗੇ, ਮੂਰਖ ਹੈਗੇ, ਤੇਰਾ ਭੇਦ ਦੱਸ ਰਹੇ ਹਨ, ਤੇ ਜਿਹਦਾ ਭੇਦ ਤਾਂ ਵੇਦ ਨਹੀਂ ਪਾ ਸਕਦੇ। ਜਿਹੜੇ ਵੇਦਾਂ ਜਿਹੜੇ ਚੇਤਨ ਸਰੂਪ ਹਨ ਉਹਨਾਂ ਨੇ ਵੀ ਤੇਰਾ ਭੇਦ ਨਹੀਂ ਪਾਇਆ, ਪਰ ਇਹ ਜਿਹੜੇ ਇਹ ਮੂੜ ਹੈਗੇ ਉਹ ਤੇਰਾ ਭੇਦ ਦੱਸ ਰਹੇ ਹਨ, ਜਦ ਕਿ ਉਹਨਾਂ ਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਉਹਨਾਂ ਨੇ ਤੈਨੂੰ ਜਾਣਿਆ ਨਹੀਂ ਪਰ ਤੇਰਾ ਭੇਦ ਦੱਸ ਰਹੇ ਹਨ। ਜਦ ਕਿ ਜਿਹੜੇ ਜਾਣਕਾਰ ਵੀ ਹੁੰਦੇ ਹਨ ਉਹ ਵੀ ਤੇਰੇ ਵਿੱਚ ਸਮਾ ਜਾਂਦੇ ਹਨ ਪਰ ਪੂਰੀ ਜਾਣਕਾਰੀ ਤੇਰੇ ਬਾਰੇ ਨਹੀਂ ਦੇ ਸਕਦੇ। ਤਾਕੋ ਕਰ ਪਾਹਨ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹੀਂ ਪਿਵ। ਕਹਿੰਦੇ ਉਹ ਤੈਨੂੰ ਪੱਥਰ ਸਮਝ ਰਹੇ ਹਨ। ਅਨੁਮਾਨਤ, ਪੱਥਰ ਬਣਾ ਕੇ ਤੇਰੀ ਮੂਰਤੀ ਬਣਾ ਲਈ ਹੈਗੀ ਹੈ ਤੇ ਅਨੁਮਾਨ ਲਾ ਲਿਆ ਕਿ ਤੂੰ ਇਹ ਮੂਰਤੀ ਵਰਗਾ ਹੈਗਾ। ਮਹਾਮੂੜ ਹੈਗੇ, ਉਹ ਮਹਾਮੂਰਖ ਹੈਗੇ ਆ, ਤੇਰਾ ਬਿਲਕੁਲ ਵੀ ਭੇਦ ਨਹੀਂ ਜਾਣਦੇ। ਮਹਾਦੇਵ ਕੋ ਕਹਤ ਸਦਾ ਸੇ ਨਿਰੰਕਾਰ ਕਾ ਚਿੰਤ ਨਹੀਂ ਭਿਵ। ਜਿਨ੍ਹਾਂ ਨੂੰ ਨਿਰੰਕਾਰ ਦੀ ਜਾਣਕਾਰੀ ਨਹੀਂ ਹੈਗੀ ਆ, ਬਿਲਕੁਲ ਨਹੀਂ ਜਾਣਦੇ, ਇਸੇ ਕਰਕੇ ਉਹਨਾਂ ਨੇ ਮਹਾਦੇਵ ਨੂੰ ਹੀ ਸਦਾ ਸ਼ਿਵ ਕਹਿ ਦਿੱਤਾ। ਮਹਾਦੇਵ ਜਿਹੜਾ ਹੈਗਾ ਉਹ ਦੂਸਰਿਆਂ ਵਿੱਚੋਂ ਸਿਆਣਾ ਹੋ ਸਕਦਾ ਹੈ, ਪਰ ਸਦਾ ਸ਼ਿਵ ਜਿਹੜਾ ਉਹ ਤਾਂ ਦੇਖਣ ਵਾਲੀ ਗੱਲ ਹੀ ਨਹੀਂ, ਤੇ ਉਹ ਅੱਖ ਦੀ ਮਨੁੱਖੀ ਮਨ ਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਆ। ਤੇ ਇਸ ਕਰਕੇ ਇਹਨਾਂ ਨੇ ਜਿਹੜਾ ਦਿਸਦਾ ਹੈਗਾ ਸ਼ਿਵ ਜੀ ਹੈਗਾ ਉਹਨੂੰ ਹੀ ਸਦਾ ਸ਼ਿਵ ਕਹਿ ਦਿੱਤਾ, ਜਿਨ੍ਹਾਂ ਨੂੰ ਨਿਰੰਕਾਰ ਦਾ ਜਾਣਕਾਰੀ ਨਹੀਂ ਹੈਗੀ। ਇਸ ਕਰਕੇ ਮਹਾਮੂੜ ਹੈਗੇ ਆ, ਤੂੰ ਇਹਨਾਂ ਤੋਂ ਪਰੇ ਹੈਗਾ, ਤੇਰੇ ਬਾਰੇ ਇਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਆ। ਆਪ ਆਪਣੀ ਬੁੱਧ ਹੈ ਜੇਤੀ ਬਾਰਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਬਿਦ ਸਜਾ ਪ੍ਰਥਮ ਸੰਸਾਰਾ। ਜਿੰਨੀ ਕਿਸੇ ਦੀ ਬੁੱਧੀ ਹੈਗੀ ਆ, ਬਾਰਨਤ ਭਿੰਨ ਭਿੰਨ ਤੋਹਿ ਤੇਤੀ, ਉਹ ਭਿੰਨ ਭਿੰਨ ਕਰਕੇ ਤੇਰੀ ਜਾਣਕਾਰੀ ਦੇ ਰਹੇ ਹਨ।
ਕੋਈ ਕਹਿੰਦਾ ਹੈਗਾ ਕਿ ਮੂਰਤੀ ਵਿੱਚ ਰਹਿੰਦਾ ਹੈ, ਕਿਸੇ ਨੇ ਕ੍ਰਿਸ਼ਨ ਦੀ ਮੂਰਤੀ ਬਣਾਈ, ਕਿਸੇ ਨੇ ਰਾਮ ਸੀਤਾ ਦੀ ਬਣਾਈ, ਕਿਸੇ ਨੇ ਸ਼ਿਵਲਿੰਗ ਬਣਾਇਆ ਹੈ। ਇਹ ਸਾਰੇ ਜਿਹੜੇ ਹੈਗੇ ਆ ਅੱਖਾਂ ਨੂੰ ਦਿਸਣ ਵਾਲੀਆਂ ਚੀਜ਼ਾਂ ਹਨ। ਤੇ ਤੂੰ ਤਾਂ ਨਿਰਾਕਾਰ ਹੈ, ਰੂਪ ਨਾ ਰੇਖ ਨਾ ਰੰਗ, ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਏ ਸੋ ਪ੍ਰਸੰਨ। ਨਾ ਤੇਰਾ ਰੂਪ ਆ, ਨਾ ਰੰਗ ਆ, ਨਾ ਕੋਈ ਰੇਖਾ ਖਿੱਚੀ ਜਾ ਸਕਦੀ ਹੈ। ਤੂੰ ਤਿੰਨਾਂ ਗੁਣਾਂ ਤੋਂ ਪਰੇ ਹੈ। ਇਹ ਤਿੰਨਾਂ ਗੁਣਾਂ ਵਾਲਿਆਂ ਨੂੰ ਇਹਨਾਂ ਨੇ ਪਰਮੇਸ਼ਰ ਬਣਾ ਦਿੱਤਾ ਹੈ। ਇਸ ਕਰਕੇ ਤੈਨੂੰ ਭਿੰਨ ਭਿੰਨ ਕਰਕੇ ਦੱਸ ਰਹੇ ਹਨ। ਤੈਨੂੰ ਇਹਨਾਂ ਨੇ ਲਖਿਆ ਨਹੀਂ, ਸਮਝਿਆ ਨਹੀਂ ਹੈਗਾ। ਤੇਰੇ ਪਸਾਰੇ ਨੂੰ ਇਹਨਾਂ ਨੇ ਜਾਣਿਆ ਨਹੀਂ ਹੈ। ਤਰ੍ਹਾਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਸੰਸਾਰ ਦੀ ਤੂੰ ਉਤਪਤੀ ਕੀਤੀ ਹੈ। ਪਰ ਇਹ ਜਿਹੜੇ ਅਗਿਆਨੀ ਹਨ, ਜਿਹੜਾ ਝੂਠ ਨੂੰ ਹੀ ਸੱਚ ਬਣਾ ਕੇ ਪੇਸ਼ ਕਰ ਰਹੇ ਹਨ। ਏਕੈ ਰੂਪ ਅਨੂਪ ਸਰੂਪਾ, ਰੰਗ ਭਇਓ ਰਾਵ ਕਹੀਂ ਭੂਪਾ, ਅੰਡਜ ਜੇਰਜ ਸੇਤਜ ਕੀਨੀ, ਉਤਪਜ ਖਾਨ ਬਹੁਰ ਰਚ ਦੇਨੀ। ਕਹਿੰਦੇ ਤੂੰ ਇੱਕ ਤੋਂ ਹੀ ਅਨੇਕ ਸਰੂਪ ਧਾਰਨ ਕੀਤੇ ਹਨ। ਕਿਤੇ ਤੂੰ ਰੰਗ ਬਣਿਆ ਹੋਇਆ, ਕਿਤੇ ਤੂੰ ਰਾਵ ਭਾਵ ਸੂਰਜ ਰੂਪ ਬਣਿਆ ਹੋਇਆ ਹੈਗਾ, ਜਾਂ ਵੱਡਾ ਰਾਜਾ ਕਹਿ ਲਓ ਜਿਹਨੂੰ ਸੱਚ ਦਾ ਗਿਆਨ ਹੈ ਉਹ ਬਣਿਆ ਹੈਗਾ। ਭੂਪਾ, ਕਿਤੇ ਤੂੰ ਭੂਮੀ ਦਾ ਟੁਕੜੇ ਦਾ ਮਾਲਕ ਬਣਿਆ ਹੋਇਆ। ਚਾਹੇ ਅੰਡੇ ਤੋਂ ਪੈਦਾ ਹੋਣ ਵਾਲੇ ਜੀਵ ਹਨ, ਚਾਹੇ ਜੇਰ ਤੋਂ ਪੈਦਾ ਹੋਣ ਵਾਲੇ, ਚਾਹੇ ਪਸੀਨੇ ਤੋਂ ਪੈਦਾ ਹੋਣ ਵਾਲੇ ਹੈ। ਉਤਪਜ ਖਾਨ ਬਹੁਰ ਰਚ ਦੇਨੀ। ਇਸ ਤਰੀਕੇ ਨਾਲ ਤੂੰ ਚਾਹੇ ਬਨਸਪਤੀ ਬਹੁਤ ਪ੍ਰਕਾਰ ਦੀ ਤੇਰੀ ਰਚੀ ਹੋਈ ਹੈ। ਅੰਡਜ ਦਾ ਮਤਲਬ ਹੁੰਦਾ ਜਿਹੜੀ ਅੰਡੇ ਤੋਂ ਪੈਦਾ ਹੋਣ ਵਾਲੀਆਂ ਚੀਜ਼ਾਂ ਹਨ, ਜਾਨਵਰ, ਬੱਚੇ ਜੋ ਵੀ ਹੈ। ਜੇਰ ਜਿਵੇਂ ਗਾਂ ਜਾਂ ਮੱਝ ਆ, ਜਾਂ ਹੋਰ ਵੀ ਜਿਹੜੇ ਦੁੱਧ ਦੇਣ ਵਾਲੇ ਪਸ਼ੂ, ਉਹਨਾਂ ਦੇ ਵੀ ਬੱਚੇ ਜਿਹੜੇ ਉਹ ਜੇਰ ਵਿੱਚ ਲਪੇਟੇ ਹੁੰਦੇ ਹਨ। ਇਸ ਤਰ੍ਹਾਂ ਪਸੀਨੇ ਤੋਂ, ਸੇਤ ਦਾ ਮਤਲਬ ਪਸੀਨੇ ਤੋਂ ਪੈਦਾ ਹੋਣ ਵਾਲੀ ਜੋ ਵੀ ਸ੍ਰਿਸ਼ਟੀ ਹੈਗੀ ਆ। ਉਤਪਜ ਖਾਨ ਬਹੁਤ, ਤੂੰ ਬਹੁਤ ਰਚੀ ਹੋਈ ਜਿਹੜੀ ਤੇਰੀ ਸਾਰੀ ਸ੍ਰਿਸ਼ਟੀ ਹੈਗੀ ਆ ਉਹ ਏਕੇ ਨੇ ਰਚੀ ਹੈ। ਏਕੇ ਦਾ ਮਤਲਬ ਹੈਗਾ ਜਿਨ੍ਹਾਂ ਨੂੰ ਸੱਚ ਦੀ ਸਮਝ ਹੈਗੀ ਆ, ਸਤ ਸਰੂਪ ਹੈਗੇ ਆ। ਉਹ ਸਾਰਿਆਂ ਜਿਹੜੀ ਸਮੂਹ ਸ਼ਕਤੀ ਹੈਗੀ ਆ, ਇੱਛਾ ਸ਼ਕਤੀ, ਉਹਨੂੰ ਏਕੇ ਕਿਹਾ ਗਿਆ। ਏਕੇ ਨਾਲ ਏਕਤਾ, ਉਹਨਾਂ ਦੀ ਯੂਨਿਟੀ, ਉਹਨਾਂ ਦੀ ਸੋਚ, ਸੱਚ ਵਾਲੀ ਸੋਚ ਜਿਹੜੀ ਹੈਗੀ ਆ ਉਹ ਏਕੇ ਹੈਗੀ। ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ। ਹੁਣ ਸੱਚ ਦੇ ਤੌਰ ਤੇ ਤੇਰਾ ਇੱਕੋ ਹੀ ਰੰਗ ਹੈਗਾ। ਜਿਵੇਂ ਇੱਕ ਸੋਨਾ ਉਹਦੇ ਕੜੇ ਬਣੇ ਹੈਗੇ, ਪਰ ਜਦੋਂ ਕੜਾ ਬਣ ਜਾਂਦਾ ਤਾਂ ਉਹ ਕੜੇ ਦੀ ਅਲੱਗ ਸ਼ੇਪ ਬਣ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਇੱਕ ਹੈ, ਉਹ ਅੰਦਰ ਜਿਹੜੀ ਜੋਤ ਹੈਗੀ ਆ ਉਹਦੇ ਵਿੱਚ ਗੁਣ ਜਿਹੜੇ ਹੈਗੇ ਉਹ ਸੇਮ ਹੈਗੇ। ਪਰ ਜਦੋਂ ਮਨ ਦੇ ਤਲ ਤੇ, ਜਿਵੇਂ ਕਹ ਲਓ ਕਿ ਹਿਰਦੇ ਦੇ ਵਿੱਚ ਅੰਤਰ ਦੇਵ ਨਾ ਜਾਣੇ ਅੰਧ। ਹੁਣ ਅੰਦਰ ਜਿਹੜਾ ਸਾਹ ਲੈਂਦਾ ਹੈ ਉਹਨੂੰ ਦੇਵ ਕਿਹਾ ਗਿਆ ਹੈ। ਤੇ ਜਿਹੜਾ ਮਨ ਹੈਗਾ, ਜਿਹੜਾ ਧਿਆਨ ਹੈਗਾ, ਜਦੋਂ ਤ੍ਰਿਕੁਟੀ ਵਿੱਚ ਸੰਸਾਰ ਨਾਲ ਜੁੜਦਾ ਹੈਗਾ ਤੇ ਇਹਦੇ ਅੰਦਰ ਵੱਖਰੇ ਵੱਖਰੇ ਥਾਟ, ਵਿਚਾਰ ਆਉਂਦੇ ਹਨ। ਉਸ ਮਨ ਦੇ ਰੂਪ ਤੇ ਸਾਰੇ ਵੱਖੋ ਵੱਖਰੀਆਂ ਇੱਛਾਵਾਂ ਹਨ। ਪਰ ਚਿੱਤ ਦੇ ਤੌਰ ਤੇ ਜਿਹੜਾ ਆਪਣਾ ਮੂਲ ਹੈਗਾ ਉਹਦੇ ਵਿੱਚ ਸਿਰਫ ਇੱਕੋ ਹੀ ਇੱਕ ਇੱਛਾ ਹੈਗੀ ਹੈ, ਸਾਨੂੰ ਸਮਝ। ਜਿਨ੍ਹਾਂ ਦੇ ਵਿੱਚ ਇਹ ਇੱਛਾ ਪੈਦਾ ਹੋਈ ਸੀ ਮਾਇਆ ਦੀ, ਉਹਨਾਂ ਨੇ ਜਨਮ ਲਿਆ ਹੈ। ਤੇ ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਪੈਦਾ ਹੋਈ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਏਕੇ ਹੈਗੀ ਆ, ਉਹ ਹੁਕਮ ਹੈਗੀ ਆ, ਸ਼ਬਦ ਗੁਰੂ ਹੈਗੀ ਆ। ਸ਼ਬਦ ਗੁਰੂ ਹੈਗਾ, ਉਹ ਇਹਨਾਂ ਸਾਰਿਆਂ ਦੀ ਪਾਲਣ ਪੋਸ਼ਣ ਕਰਦਾ ਹੈ। ਜਦੋਂ ਕੋਈ ਜੀਵ ਇਸ ਹੁਕਮ ਨੂੰ ਬੁੱਝ ਲੈਂਦਾ ਹੈ, ਹੁਕਮ ਬੂਝ ਪਰਮ ਪਦ ਪਾਈ, ਜਿਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਉਹ ਪਰਮ ਪਦ ਦੀ ਪ੍ਰਾਪਤੀ ਕਰ ਲੈਂਦਾ। ਉਹ ਵੀ ਏਕੇ ਵਿੱਚ ਮਿਲ ਜਾਂਦਾ ਹੈਗਾ। ਏਕੇ ਵਿੱਚ ਆਪਣੀ ਇੱਛਾ ਸ਼ਕਤੀ, ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਏ ਜੀਓ, ਉਹ ਵੀ ਸ਼ਬਦ ਵਿੱਚ ਸਮਾ ਜਾਂਦਾ, ਗਿਆਨ ਵਾਲੇ ਸ਼ਬਦ ਵਿੱਚ। ਖਰੇ ਖਜ਼ਾਨੇ ਪਾਈਨ ਖੋਟਿਆਂ ਨਹੀਂ ਥਾ। ਜਿਹੜਾ ਖਰਾ ਬਣ ਜਾਂਦਾ ਉਹ ਖਜ਼ਾਨੇ ਵਿੱਚ ਪੈ ਜਾਂਦਾ ਹੈ। ਖਜ਼ਾਨਾ ਕੋਈ 1 ਰੁਪਈਆ ਨਹੀਂ ਹੁੰਦਾ। ਖਜ਼ਾਨਾ ਜਿਹੜਾ ਹੁੰਦਾ ਹੈ ਬਹੁਤ ਸਾਰੇ ਸੱਚ ਸਰੂਪਾਂ ਦੇ ਸਮੂਹ ਨੂੰ ਖਜ਼ਾਨਾ ਕਿਹਾ ਗਿਆ ਹੈਗਾ। ਇਸ ਤਰ੍ਹਾਂ ਜਿਹੜਾ ਖਜ਼ਾਨਾ ਹੈ, ਸੱਚ ਦਾ ਖਜ਼ਾਨਾ, ਉਹਦੇ ਵਿੱਚ ਪੈ ਜਾਂਦਾ। ਜਿਹੜਾ ਖੋਟਾ ਹੁੰਦਾ ਮੁੜ ਮੁੜ ਜਨਮ ਲੈਂਦਾ ਰਹਿੰਦਾ ਹੈ। ਇਸ ਤਰ੍ਹਾਂ ਚਾਹੇ ਕੋਈ ਅੰਡੇ ਤੋਂ ਪੈਦਾ ਹੋਏ, ਚਾਹੇ ਜੇਰ ਤੋਂ, ਚਾਹੇ ਆਪਣੇ ਪਸੀਨੇ ਤੋਂ ਪੈਦਾ ਹੁੰਦਾ ਹੈ, ਚਾਹੇ ਬਨਸਪਤੀ ਤੇ ਚਾਹੇ ਖਾਣੀਆਂ ਹਨ। ਇਹ ਬਹੁਤ ਤਰੀਕਿਆਂ ਨਾਲ ਤੇਰੀ ਰਚੀ ਹੋਈ ਸ੍ਰਿਸ਼ਟੀ ਹੈਗੀ ਆ, ਇੱਕ ਦੀ ਰਚੀ ਹੋਈ ਹੈਗੀ ਆ। ਕਹੂੰ ਫੂਲ ਰਾਜਾ ਹਵੇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਅਕੈਠਾ, ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜਗਾਦ ਸਰੂਪ ਸਜੰਭਵ। ਕਹੂੰ ਫੂਲ, ਕਿਤੇ ਤੂੰ ਫੂਲ ਹੈਗਾ, ਕਿਤੇ ਰਾਜਾ ਬਣ ਕੇ ਬੈਠਾ ਹੋਇਆ, ਕਿਤੇ ਤੂੰ ਸਿਮਟ ਕੇ, ਜਿਵੇਂ ਸ਼ੰਕਰ, ਸ਼ਿਵ ਜੀ ਨੂੰ ਸ਼ੰਕਰ ਵੀ ਕਹਿੰਦੇ ਹਨ। ਸ਼ੰਕਰ ਦਾ ਜਿਹੜਾ ਸ਼ੰਕਾਵਾਦੀ ਹੁੰਦਾ ਹੈਗਾ, ਉਹਨੇ ਮਾਇਆ ਨੂੰ ਛੱਡ ਕੇ ਉਹ ਸਿਮਟ ਕੇ ਆਪਣੇ ਆਪ ਨੂੰ, ਉਹ ਕੱਪੜੇ ਵੀ ਨਹੀਂ ਪਾਉਂਦਾ ਤੇ ਉਹ ਚਾਮੇ ਲਪੇਟੀ ਫਿਰਦਾ। ਇਸ ਤਰ੍ਹਾਂ ਤੋਂ ਉੱਥੇ ਸਿਮਟ ਕੇ ਸ਼ੰਕਰ ਬਣਿਆ ਬੈਠਾ ਹੈਗਾ। ਸਗਰੀ ਸ੍ਰਿਸ਼ਟ ਦਿਖਾਏ, ਸਾਰੀ ਜਿਹੜੀ ਸ੍ਰਿਸ਼ਟੀ ਵਿੱਚ ਤੂੰ ਅਚੰਭਵ, ਹੈਰਾਨੀ, ਬਿਸਮਾਦ ਨਜ਼ਰ ਆਉਂਦਾ ਹੈਗਾ। ਆਦ ਜੁਗਾਦ ਸਰੂਪ ਸਜੰਭਵ, ਆਦ ਤੋਂ ਲੈ ਕੇ ਸਮੇਂ ਦੇ ਵਿੱਚ ਤੇਰਾ ਹੀ ਜਿਹੜਾ ਸਰੂਪ ਹੈਗਾ
ਉਹਦਾ ਹੀ ਜਿਹੜਾ ਅੱਗੇ ਤੋਂ ਅੱਗੇ ਵਿਸਥਾਰ ਹੈਗਾ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਅਵਾਰ ਅਸਿੱਖ ਸੰਗਰੋ, ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਸ਼ ਕਰੋ ਰਣਘਾਤ। ਸਤਿਗੁਰੂ ਜੀ ਇੱਥੇ ਕਹਿ ਰਹੇ ਹਨ ਦਸਮ ਪਿਤਾ ਜੀ, ਅਬ ਰੱਛਾ ਮੇਰੀ ਤੁਮ ਕਰੋ। ਹੁਣ ਇੱਥੇ ਉਹਨਾਂ ਦੀ ਤਾਂ ਰੱਛਾ ਹੋ ਚੁੱਕੀ ਸੀ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ, ਫਿਰ ਦੂਸਰਿਆਂ ਦੇ ਲਈ ਉਹ ਬੇਨਤੀ ਰੂਪ ਵਿੱਚ ਉਹ ਅਰਦਾਸ ਕਰਦੇ ਹਨ। ਅਤੇ ਸਿੱਖ ਅਵਾਰ ਸਿੱਖ ਜਿਹੜੇ ਤੇਰੀ ਸਿੱਖਿਆ ਲੈਣਾ ਚਾਹੁੰਦੇ ਹਨ ਉਹਨਾਂ ਨੂੰ ਅਵਾਰੋ, ਅਸਿੱਖ ਸੰਘਰੋ, ਅਤੇ ਜਿਹੜੇ ਸੱਚ ਨੂੰ ਨਹੀਂ ਲੈਣਾ ਚਾਹੁੰਦੇ ਹਨ ਉਹਨਾਂ ਦਾ ਸੰਘਾਰ ਕਰੋ। ਸੰਘਾਰ ਕਰਨ ਦਾ ਮਤਲਬ ਜਿਹੜੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਜਾਂ ਵਿਕਾਰ ਹੈ ਉਹਨਾਂ ਨੂੰ ਸੰਘਾਰੋ। ਜਿਹੜਾ ਵੀ ਸਿੱਖਿਆ ਲੈ ਰਿਹਾ ਹੁੰਦਾ ਹੈ ਉਹਦੇ ਅੰਦਰ ਜਿਹੜੇ ਵਿਕਾਰ ਉਤਪਾਤ ਮਚਾਉਂਦੇ ਹਨ, ਉਹਨੂੰ ਪਰੇਸ਼ਾਨ ਕਰਦੇ ਹਨ, ਵੱਖਰੇ ਵੱਖਰੇ ਫੁਰਨਿਆਂ ਰੂਪ ਵਿੱਚ ਆਉਂਦੇ ਹਨ। ਦੁਸ਼ਟ ਜਿਤੇ ਉਠਵਤ ਉਤਪਾਤਾ, ਜਿੰਨੇ ਵੀ ਉਹਦੇ ਅੰਦਰ ਦੁਸ਼ਟ ਵਿਚਾਰ, ਝੂਠ ਦੇ ਵਿਚਾਰ ਪੈਦੇ ਹੁੰਦੇ ਹਨ ਉਹ ਤਾਂ ਉਹਦੇ ਅੰਦਰ ਉਤਪਾਤ ਮਚਾਉਂਦੇ ਹਨ। ਸਕਲ ਮਲੇਸ਼ ਕਰੋ ਰਣਘਾਤਾ, ਉਹਨਾਂ ਦਾ ਜਿਹੜਾ ਘਾਣ ਕਰੋ, ਉਹਨਾਂ ਦਾ ਖਾਤਮਾ ਕਰੋ। ਜੇ ਅਸਤੁਜ ਤਬ ਸਰਣੀ ਪਰੇ, ਤਿਨਕੇ ਦੁਸ਼ਟ ਦੁਖਤ ਹਵੇ ਮਾਰੇ, ਪੁਰਖ ਜਬਨ ਪਗ ਪਰੇ ਤਿਹਾਰੇ, ਤਿਨਕੇ ਤੁਮ ਸੰਕਟ ਸਭ ਟਾਰੇ। ਕਹਿੰਦੇ ਜਿਹੜੇ ਵੀ ਹੁਕਮ ਦੀ ਸ਼ਰਨ ਵਿੱਚ ਪੈਂਦੇ ਹਨ ਉਹਨਾਂ ਦੇ ਜਿਹੜੇ ਤਿਨਕੇ ਦੁਸ਼ਟ ਦੁਖਤ ਹਵੇ ਮਾਰੇ, ਜਦੋਂ ਸਮਝ ਲਓ ਕਿਸੇ ਨੂੰ ਸੱਚ ਦੀ ਸਮਝ ਪੈ ਜਾਂਦੀ ਹੈਗੀ ਹੈ ਅਤੇ ਜੇ ਕੋਈ ਉਹਨੂੰ ਅਕਲ ਦੇਣ ਵਾਲਾ ਵੀ ਆਉਂਦਾ ਹੈਗਾ ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹਨੂੰ ਸਮਝ ਲੱਗ ਗਈ ਹੈ, ਹੁਣ ਇਹਨੂੰ ਆਪਾਂ ਭਰਮ ਵਿੱਚ ਨਹੀਂ ਫਸਾ ਸਕਦੇ, ਅਤੇ ਉਹ ਫਿਰ ਦੁਖੀ ਹੋ ਕੇ ਭੱਜ ਜਾਂਦੇ ਹਨ। ਪੁਰਖ ਜਬਨ ਪਗ ਪਰੇ ਤਿਹਾਰੇ, ਕਹਿੰਦੇ ਹੇ ਪਰਮੇਸ਼ਰ ਦੇਰੇ ਤੇਰੇ ਚਰਨਾਂ ਨਾਲ ਜੁੜੇ ਹਨ, ਉਹਨਾਂ ਦੇ ਜਿਹੜੇ ਸਾਰੇ ਸੰਕਟਾਂ ਦਾ ਤੂੰ ਨਾਸ਼ ਕਰ ਦਿੰਦਾ। ਜੋ ਕਲ ਕੋ ਇੱਕ ਬਾਰ ਧਿਆਏ ਹੈ, ਤਾਕੇ ਕਾਲ ਨਿਕਟ ਨਹੀਂ ਐ ਹੈ, ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਹਿੰਦੇ ਜਿਹੜੇ ਕਲਪਨਾ ਦੇ ਯੁੱਗ ਵਿੱਚ, ਕਲਪਨਾ ਦੇ ਸਮੇਂ ਵਿੱਚ ਜਾਂ ਕਹਿ ਲਓ ਅੰਮ੍ਰਿਤ ਲੋਕ, ਜਿਹਨੇ ਵੀ ਸਰੀਰ ਧਾਰਨ ਕੀਤਾ ਹੈਗਾ ਉਹਦੇ ਇੱਕ ਵਾਰ ਤੂੰ ਧਿਆਨ ਵਿੱਚ ਆ ਗਿਆ, ਉਹਦੀ ਇੱਕ ਵਾਰ ਤੇਰੀ ਸਮਝ ਆ ਗਈ, ਤਾਂ ਕਿ ਕਾਲ ਨਿਕਟ ਨਹੀਂ ਆਏ, ਫਿਰ ਕਲਪਨਾ ਜਿਹਦੀ ਉਹਦੇ ਨੇੜੇ ਨਹੀਂ ਆਉਂਦੀ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲ, ਉਹਦੀ ਰੱਛਾ ਫਿਰ ਸਾਰੇ ਕਾਲਾਂ ਵਿੱਚ ਹੁੰਦੀ ਹੈਗੀ ਆ, ਚਾਹੇ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਚਾਰੇ ਯੁੱਗਾਂ ਦੇ ਵਿੱਚ ਉਹਨਾਂ ਦੀ ਤੂੰ ਰੱਖਿਆ ਫਿਰ ਕਰਦਾ ਹੈ। ਦੁਸ਼ਟ ਅਰਿਸ਼ਟ ਟਰੇ ਤਤਕਾਲ, ਜਦੋਂ ਕਿਸੇ ਨੂੰ ਸਮਝ ਆ ਜਾਂਦੀ ਹੈਗੀ ਆ ਤੇ ਉਦੋਂ ਸਾਰੇ ਛੱਡ ਕੇ ਭੱਜ ਜਾਂਦੇ ਹਨ, ਜਦੋਂ ਕਿਸੇ ਨੂੰ ਸੱਚ ਦੀ ਸਮਝ ਆ ਜਾਂਦੀ ਹੈ। ਕਿਰਪਾ ਦ੍ਰਿਸ਼ਟੀ ਤਨ ਜਾਹੇ ਨਿਹਰ ਹੋ, ਤਾਕੇ ਤਾਪ ਤਨਕ ਮੋਹ ਹਰ ਹੋ, ਰਿੱਧ ਸਿੱਧ ਘਰ ਮੋਹ ਸਭ ਹੋਈ, ਦੁਸ਼ਟ ਛਾ ਛਵੈ ਸਕੈ ਨ ਕੋਈ। ਕਹਿੰਦੇ ਉਹਨਾਂ ਦੇ ਫਿਰ ਜਿਹੜੇ ਤਾਪ ਹੈਗੇ, ਤਾਪ ਕੀ ਹੈਗੇ, ਤਿੰਨ ਤਾਪ ਹੈਗੇ ਆ, ਰਜਗੁਣ, ਤਮਗੁਣ, ਸਤਗੁਣ ਕੀਏ, ਇਹ ਸਭ ਤੇਰੀ ਮਾਇਆ। ਹੁਣ ਇਹ ਜਿਹੜੇ ਮਾਇਆ ਵਾਲੇ ਜਿਵੇਂ ਅਵਗੁਣ ਹੀ ਹੈਗੇ ਇਹਨਾਂ ਨੂੰ, ਪਰ ਜਿਹੜਿਆਂ ਨੂੰ ਗਿਆਨ ਨਹੀਂ ਉਹ ਗੁਣ ਮੰਨਦੇ ਹਨ। ਰਜੋਗੁਣੀ ਅਵਸਥਾ, ਤਮੋਗੁਣੀ, ਸਤੋਗੁਣੀ। ਤਮੋਗੁਣੀ ਅਵਸਥਾ ਇਹ ਹੁੰਦੀ ਹੈ ਕਿ ਖਿੱਚਾ ਧੋਈ ਕਰਨੀ ਕਿ ਸਾਰਾ ਕੁਝ ਮੈਨੂੰ ਮਿਲ ਜਾਏ। ਰਜੋਗੁਣੀ ਵਾਲਾ ਥੋੜ੍ਹਾ ਖਿੱਚਾ ਧੋਈ ਵੀ ਕਰਦਾ, ਵੀ ਥੋੜ੍ਹਾ ਹੁਕਮ ਵਿੱਚ ਵੀ ਵਿਸ਼ਵਾਸ ਰੱਖਦਾ। ਸਤੋਗੁਣੀ ਵਾਲਾ ਜਿਹੜਾ ਹੁੰਦਾ ਉਹ ਇਹ ਮੰਨਦਾ ਕਿ ਮੈਂ ਬੜਾ ਧਾਰਮਿਕ ਹੈਗਾ, ਅਤੇ ਸਤੋਗੁਣੀ ਦੀ ਖਾਈ 'ਚ ਫਸ ਜਾਂਦਾ ਹੈਗਾ ਅਤੇ ਪ੍ਰਪੰਚ ਰਚ ਲੈਂਦਾ ਹੈਗਾ, ਅਤੇ ਉਹਨੂੰ ਲੱਗਦਾ ਕਿ ਮੈਂ ਹੀ ਸਾਰਿਆਂ ਦੀ ਅੱਗੇ ਭਲਾ ਕਰ ਰਿਹਾ, ਜਦ ਕਿ ਉਹਨੂੰ ਖੁਦ ਦੀ ਜਾਣਕਾਰੀ ਨਹੀਂ ਹੁੰਦੀ। ਇਹ ਜਿਹੜੇ ਤਿੰਨੇ ਤਾਪ ਹੈਗੇ ਆ ਇਹ ਅੰਦਰ ਅਵਗੁਣ ਹੈਗੇ ਆ, ਅਤੇ ਇਹਨਾਂ ਦੇ ਕਰਕੇ ਜਿਹੜਾ ਜੀਵ ਦੁਖੀ ਰਹਿੰਦਾ, ਚਿੰਤਾਵਾਂ ਵਿੱਚ ਫਸਿਆ ਰਹਿੰਦਾ ਹੈ। ਤਾਂ ਕਿ ਤਾਪ ਤਨਕ ਮੋਹਰ, ਜਿਹਨੂੰ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਤੂੰ ਨਿਹਾਰ ਲੈਂਦਾ ਹੈ, ਉਹਨਾਂ ਦੇ ਜਿਹੜੇ ਤਿੰਨੇ ਤਾਪਾਂ ਨੂੰ ਹਰਨ ਇੱਕ ਛਿਣ ਵਿੱਚ ਕਰ ਦਿੰਦਾ ਹੈ। ਰਿੱਧ ਸਿੱਧ ਘਰ ਮੋਹ ਸਭ ਹੋਈ, ਦੁਸ਼ਟ ਛਾ ਛਵੈ ਸਕੈ ਨ ਕੋਈ। ਰਿੱਧੀ ਤੇ ਸਿੱਧੀ ਘਰ ਮੋਹ ਸਭ ਹੋਈ, ਉਹਨਾਂ ਦੇ ਹਿਰਦੇ ਦੇ ਵਿੱਚ ਮਾਇਆ ਦੇ ਗਿਆਨ ਦੀ ਸੋਝੀ ਅਤੇ ਸੱਚ ਦੀ ਆਪਣੇ ਆਪੇ ਦੀ ਸੋਝੀ ਪੈਦਾ ਹੋ ਜਾਂਦੀ ਹੈ। ਵਿਕਾਰ ਹਨ ਫੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੀ ਸ਼ਾਨ ਨੂੰ ਵੀ ਛੂਹ ਨਹੀਂ ਸਕਦੇ। ਏਕ ਵਾਰ ਜਿਨ ਤੁਮੇ ਸੰਭਾਰਾ, ਕਾਲ ਫਾਸਤੇ ਤਾਹੇ ਅਬਾਰਾ, ਜਿਨਰ ਨਾਮ ਤਿਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਕਹਿੰਦੇ ਇੱਕ ਵਾਰ ਵੀ ਜਿਹਨੇ ਤੈਨੂੰ ਸਮਝ ਲਿਆ ਹੈਗਾ, ਸੰਭਾਰਾ ਦਾ ਮਤਲਬ ਹੈ ਸਮਝ ਲਿਆ ਹੈਗਾ, ਜਿਹਨੂੰ ਸਮਝ ਆ ਗਈ ਹੈਗੀ ਆ, ਕਾਲ ਫਾਸਤੇ ਤਾਹੇ ਅਬਾਰਾ, ਫਿਰ ਉਹਨੂੰ ਕਾਲ ਕਲਪਨਾ ਦੀ ਫਾਂਸੀ ਤੋਂ ਭਾਵ ਜਨਮ ਮਰਨ ਦੇ ਚੱਕਰ ਤੋਂ ਉੱਪਰ ਕੱਢ ਲੈਂਦਾ ਹੈ। ਜਿਨ ਨਰ ਨਾਮ ਤਿਆਰ, ਜਿਹੜੇ ਨਰ ਨੇ ਨਾਮ ਤੇਰਾ ਕਿਹਾ ਹੈ, ਹੁਣ ਨਾਮ ਕਹਿਣ ਦਾ ਮਤਲਬ ਥੋੜ੍ਹਾ ਵਾਹਿਗੁਰੂ ਵਾਹਿਗੁਰੂ ਕਿਹਾ ਹੈ, ਨਾਮ ਕਹਿਣ ਦਾ ਤੇਰੇ ਗਿਆਨ ਨੂੰ ਕਿਹਾ ਹੈ, ਆਤਮ ਗਿਆਨ ਦੀ ਜਾਣਕਾਰੀ ਦਿੱਤੀ ਹੈ, ਨਿਜ ਅਵਸਥਾ ਦੀ ਜਾਣਕਾਰੀ ਦਿੱਤੀ ਹੈ, ਅਕਥ ਕਥਾ ਕਹੀ ਹੈਗੀ ਹੈ। ਦਾਰਦ ਦੁਸ਼ਟ ਦੋਖ ਤੇ ਰਹਾ, ਉਹ ਦਰਿਦਰਤਾ ਤੇ ਵਿਕਾਰਾਂ ਤੇ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲੇਹੋ ਵਾਰੀ, ਸਰਵ ਠੌਰ ਮੈਂ ਹੋ ਸੁਹਾਈ,
ਦੁਸ਼ਟ ਦੋਖ ਤੇ ਲੇਹੋ ਬਚਾਈ। ਪਹਿਲਾਂ ਅਸਤੁਜ ਕਿਹਾ ਗਿਆ, ਹੁਣ ਖੜਗ ਕੇਤ ਕਿਹਾ ਹੈ। ਖੜਗ ਕੇਤ ਦਾ ਮਤਲਬ ਲੋਹੇ ਦੀ ਤਲਵਾਰ ਨਹੀਂ ਹੁੰਦਾ, ਖੜਗ ਕੇਤ ਗੁਰਮਤ ਨੂੰ ਕਿਹਾ ਹੈ, ਭਗਉਤੀ ਨੂੰ ਕਿਹਾ ਗਿਆ। ਹੇ ਪਰਮੇਸ਼ਰ, ਜਦੋਂ ਆਪਾਂ ਸ਼ਬਦ ਗੁਰੂ ਕਹਿੰਦੇ ਹਾਂ ਉਹਨੂੰ ਵਿਵੇਕ ਵੀ ਕਿਹਾ ਗਿਆ ਤੇ ਵਿਵੇਕ ਬੁੱਧ ਵੀ ਕਿਹਾ ਗਿਆ ਹੈ। ਇਸ ਕਰਕੇ ਪੁਰਖ ਮੈਂ ਨਾਰ, ਨਾਰ ਮੈਂ ਪੁਰਖ, ਬੂਝੋ ਬ੍ਰਹਮ ਗਿਆਨੀ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ। ਪੁਰਖ ਵਿੱਚ ਨਾਰ ਕਿਵੇਂ ਆਏਗਾ? ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈਂਦੇ ਹਾਂ, ਉਹਨੂੰ ਸਮਝਦੇ ਹਾਂ, ਜਪਣ ਦਾ ਮਤਲਬ ਉਹਨੂੰ ਸਮਝਦੇ ਹਾਂ, ਸਮਝ ਕੇ ਉਹਦੇ ਵਿੱਚ ਜਿਹੜੀ ਬੁੱਧੀ ਪੈਦਾ ਹੁੰਦੀ ਹੈ, ਜਿਹੜਾ ਉਹਦੇ ਵਿੱਚੋਂ ਸਮਝ ਪੈਦਾ ਹੁੰਦੀ, ਅਕਲ ਪੈਦਾ ਹੁੰਦੀ ਹੈ, ਉਹ ਗੁਰਮਤ ਬੁੱਧ ਹੁੰਦੀ ਹੈ। ਜਦੋਂ ਉਹਨੂੰ ਆਪਾਂ ਪੁਲਿੰਗ ਵਿੱਚ ਪੁਰਖ ਮੈਂ ਨਾਰ, ਨਾਰ ਮੈਂ ਪੁਰਖ, ਹੁਣ ਉਹ ਜਿਹੜੀ ਬੁੱਧੀ ਹੈ, ਬੁੱਧੀ ਦੇ ਵਿੱਚੋਂ ਜਿਹੜਾ ਫਿਰ ਗਾਹਾਂ ਗਿਆਨ ਪੈਦਾ ਹੁੰਦਾ, ਜਦੋਂ ਅੰਦਰੋਂ ਗਿਆਨ ਪ੍ਰਗਟ ਹੁੰਦਾ ਹੈਗਾ, ਉਹਨੂੰ ਵਿਵੇਕ ਕਿਹਾ ਗਿਆ। ਤੇ ਵਿਵੇਕ ਬੁੱਧ ਦੋਨੋਂ ਹਰ ਜੀ ਮਾਤਾ ਹਰ ਜੀ ਪਿਤਾ ਹੈ। ਇਸ ਕਰਕੇ ਉਹਤੇ ਲਿੰਗ ਭੇਦ ਨਹੀਂ ਹੈ। ਜਦੋਂ ਆਪਾਂ ਸ਼ਬਦਾਂ ਦੇ ਹੇਰ ਫੇਰ ਵਿੱਚ ਫਸ ਜਾਂਦੇ ਹਨ, ਜਦੋਂ ਆਪਾਂ ਸੁਰਤ ਕਹਿੰਦੇ ਹਾਂ, ਆਪਾਂ ਨੂੰ ਸੁਰਤ ਕੁਛ ਹੋਰ ਲੱਗਦੀ ਹੈ ਤੇ ਮਨ ਕੁਛ ਹੋਰ ਲੱਗਦਾ ਹੈ, ਧਿਆਨ ਕੁਛ ਹੋਰ ਲੱਗਦਾ ਹੈਗਾ। ਅਸਲ ਵਿੱਚ ਇਹ ਸ਼ਬਦ ਜਿਹੜੇ ਹੈਗੇ ਆ, ਇਹਨਾਂ ਵਿੱਚ ਗਿਆਨ ਵਿੱਚ ਲਿੰਗ ਭੇਦ ਨਹੀਂ ਹੁੰਦਾ। ਹੁਣ ਗਿਆਨ ਡਾਕਟਰੀ ਗਿਆਨ ਹੈਗਾ, ਚਾਹੇ ਕੋਈ ਬੰਦਾ ਡਾਕਟਰ, ਚਾਹੇ ਲੇਡੀ ਡਾਕਟਰ ਹੈ, ਡਾਕਟਰ ਤਾਂ ਡਾਕਟਰ ਹੈਗਾ। ਜੇ ਉਹਨੂੰ ਸਰੀਰ ਦੇ ਲੈਵਲ ਤੇ ਦੇਖਾਂਗੇ, ਆਪਾਂ ਕਹਾਂਗੇ ਲੇਡੀ ਡਾਕਟਰ ਹੈ ਤੇ ਮੇਲ ਡਾਕਟਰ। ਪਰ ਜਦੋਂ ਗਿਆਨ ਦੀ ਕਿਸੇ ਨੇ ਬੁੱਕ ਲਿਖੀ ਹੋਊਗੀ ਤਾਂ ਉਹ ਬੁੱਕ ਦਾ ਥੋੜ੍ਹਾ ਲਿੰਗ ਭੇਦ ਹੋਊਗਾ। ਇਸੇ ਤਰ੍ਹਾਂ ਤੱਤ ਗਿਆਨ ਨੂੰ ਸਮਝਦੇ ਹੈਗੇ ਤਾਂ ਕਿ ਨਰ ਹੈ ਨਾ ਨਾਰ ਹੈ, ਨਾ ਨੇਹ ਹੈ ਨਾ ਗੇ ਹੈ, ਨਾ ਰੋਗ ਹੈ ਨਾ ਸੋਗ ਹੈ, ਨਾ ਭੋਗ ਹੈ ਨਾ ਪੈ ਹੈ। ਕਹਿੰਦੇ ਨਾ ਤੂੰ ਨਰ ਹੈਗਾ ਤੂੰ ਨਾਰੀ ਹੈਗੀ, ਨਾ ਰੋਗ ਹੈਗਾ ਤਾਂ ਨਾ ਸੋਗ ਹੈਗਾ। ਜਿਹੜਾ ਸੱਚ ਹੈਗਾ ਉਹ ਸੱਚ ਹੀ ਹੈਗਾ। ਸੱਚ ਜਿਹੜਾ ਹੈਗਾ ਉਹ ਆਪਣੇ ਆਪ ਵਿੱਚ ਹੀ ਸੱਚ ਹੈਗਾ, ਉਹਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਉਹ ਨਿਰਲੰਭ ਵੀ ਉਹਨੂੰ ਕਿਹਾ ਗਿਆ ਹੈਗਾ। ਇਹ ਪਰਮੇਸ਼ਰ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਆਪਣਾ ਹੱਥ ਦੇ ਕੇ, ਭਾਵ ਆਪਣਾ ਗਿਆਨ ਸਮਝਾ ਕੇ ਮੈਨੂੰ ਉਬਾਰ ਲੈ। ਸਰਵ ਠੌਰ, ਤੂੰ ਸਾਰਿਆਂ ਦੇ ਸਾਰੀ ਜਗ੍ਹਾ, ਤੂੰ ਸਰਵ ਵਿਆਪੀ ਹੈਗਾ, ਸਾਰਿਆਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈ। ਇਸ ਕਰਕੇ ਮੇਰੇ ਤੇ ਵੀ ਕਿਰਪਾ ਕਰੋ, ਦੁਸ਼ਟ ਦੋਖ ਤੇ ਲੇਹੋ ਬਚਾਈ। ਵਿਕਾਰਾਂ ਤੋਂ, ਦੁੱਖਾਂ ਤੋਂ, ਜਿਹੜੇ ਦੁਸ਼ਟ ਦੁੱਖ ਦੇਣ ਵਾਲੇ ਹਨ, ਕਿਉਂਕਿ ਜਿਹੜੇ ਮਾਇਆ ਦੇ ਵਿਚਾਰ ਬੰਦੇ ਦੇ ਅੰਦਰ ਪੈਦਾ ਹੁੰਦੇ ਹਨ ਉਹ ਦੁੱਖ ਪੈਦਾ ਕਰਦੇ ਹਨ। ਪਹਿਲਾਂ ਤਾਂ ਆਪਾਂ ਨੂੰ ਇੱਛਾਵਾਂ ਜਿਹੜੀਆਂ ਅੱਛੀਆਂ ਲੱਗਦੀਆਂ ਹਨ, ਪਰ ਉਹ ਇੱਛਾਵਾਂ ਦਾ ਬਾਅਦ ਵਿੱਚ ਜਦੋਂ ਅਸਰ ਦੇਖਦੇ ਹਾਂ ਤੇ ਉਹ ਦੁੱਖਦਾਈ ਹੁੰਦੀਆਂ ਹਨ। ਉਹਨਾਂ ਦੁੱਖਾਂ ਤੋਂ ਕਹਿੰਦੇ ਮੈਨੂੰ ਰੱਖਿਆ ਕਰੋ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ, ਕਿਲ ਵਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਨ ਕੋ ਸ਼ੈ ਕਰਤਾ। ਕਹਿੰਦੇ ਸਾਡੇ ਤੇ ਤਾਂ ਜਗ ਮਾਤਾ ਜਿਹੜੀ ਗੁਰਮਤ ਵਿਵੇਕ ਬੁੱਧ ਨੂੰ ਕਿਹਾ ਗਿਆ ਹੈ। ਹਮ ਹੁਣ ਇੱਥੇ ਸ਼ਬਦ ਉਹਨਾਂ ਲਈ ਵਰਤਿਆ ਗਿਆ ਜਿਨ੍ਹਾਂ ਨੇ ਵੀ ਸੱਚ ਦਾ ਗਿਆਨ ਲਿਆ ਹੈਗਾ, ਤੇ ਉਹਨਾਂ ਤੇ ਜਿਹੜੀ ਵਿਵੇਕ ਬੁੱਧ ਕਹਿ ਲਓ, ਗੁਰਮਤ ਕਹਿ ਲਓ, ਉਹਨੇ ਹੱਥ ਰੱਖਿਆ ਸਿਰ ਤੇ ਉਹਨਾਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੱਤਾ, ਉਹਨੇ ਕਿਰਪਾ ਕੀਤੀ, ਉਹਨਾਂ ਤੇ ਕਿਰਪਾ ਦ੍ਰਿਸ਼ਟੀ ਆਪਣਾ ਹੱਥ ਧਰਿਆ ਹੈ। ਕਹਿੰਦੇ ਉਹਦੀ ਕਿਰਪਾ ਦੇ ਨਾਲ ਗ੍ਰੰਥ ਕਰਾ ਪੂਰਨ ਸ਼ੁਭ ਰਾਤਾ। ਕਹਿੰਦੇ ਅਸੀਂ ਇਹ ਜਿਹੜਾ ਗ੍ਰੰਥ ਹੈ ਪੂਰਨ ਕੀਤਾ ਹੈ, ਸ਼ੁਭ ਰਾਤਾ, ਰਾਤ ਦਾ ਸਮਾਂ ਆਏਗਾ। ਕਿਲਵਿਕ ਸਕਲ ਦੇ ਕੋ ਹਰ, ਜਿਹੜਾ ਵੀ ਸੱਚ ਦੇ ਗਿਆਨ ਨੂੰ ਲੈ ਲੈਂਦਾ ਹੈ, ਗੁਰ ਕੀ ਮਤੁ ਲੈ ਆਨੇ, ਭਗਤੀ ਬਿਨਾ ਬਹੁਤ ਡੂਬੇ ਸਿਆਣੇ। ਜਿਹਨੇ ਵੀ ਗੁਰੂ ਵਾਲੀ ਮੱਤ ਲੈ ਲਈ ਹੈਗੀ ਆ, ਉਹਦਾ ਸੁਭਾਅ ਹੈਗਾ ਸੱਚ ਵਾਲਾ ਬਣ ਜਾਂਦਾ ਹੈ। ਕਿਲਵਿਕ ਸਕਲ ਦੇ ਕੋ ਹਰਤਾ, ਫਿਰ ਉਹਦਾ ਗਿਆਨ ਹੁੰਦਾ ਹੈ। ਕਿਲਵਿਕ ਜਿਹੜਾ ਹੈਗਾ ਉਹ ਮਾਇਆ ਦੀਆਂ ਇਛਾਵਾਂ ਹਨ ਜਿਹੜੀਆਂ ਹਿਰਦੇ ਦੇ ਵਿੱਚ, ਉਹਨਾਂ ਸਾਰਿਆਂ ਨੂੰ ਹਰਨ ਕਰ ਲੈਂਦਾ। ਸ੍ਰੀ ਅਸਤੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ, ਮਨ ਬਾਂਸ਼ਦ ਫਲ ਪਾਵੇ ਸੋਈ, ਦੁਖ ਨਾ ਤਿਸੇ ਵਿਆਪਤ ਕੋਈ। ਹੁਣ ਇੱਥੇ ਸ੍ਰੀ ਅਸਤੁਜ ਫਿਰ ਆ ਗਿਆ ਹੈਗਾ। ਇਹ ਬ੍ਰਹਮ ਗਿਆਨ ਦੀ ਗੱਲ ਹੈਗੀ, ਇਹ ਬੁੱਝਣ ਵਾਲੀ ਗੱਲ ਹੈਗੀ। ਹੁਣ ਜਦੋਂ ਪਹਿਲਾਂ ਤਾਂ ਗੁਰਬਾਣੀ ਦਾ ਉਪਦੇਸ਼ ਲੈ ਕੇ ਉਹਦੇ ਵਿੱਚ ਜਿਹੜੀ ਸਮਝ ਹੈ, ਅਕਲ ਪ੍ਰਗਟ ਹੋਈ ਹੈ, ਉਹ ਬੁੱਧ ਹੈਗੀ ਹੈ। ਉਹ ਹੌਲੀ ਹੌਲੀ ਵਿਵੇਕ ਬੁੱਧ ਬਣ ਜਾਂਦੀ ਹੈ। ਜਦੋਂ ਕਿਸੇ ਕੋਲ ਵਿਵੇਕ ਬੁੱਧ ਬਣ ਜਾਂਦੀ ਹੈ, ਹੁਣ ਜਿਹੜਾ ਹੁਕਮ ਦੇ ਨਾਲ ਜੁੜ ਜਾਂਦਾ, ਫਿਰ ਉਹ ਪੁਰਖ ਬਣ ਜਾਂਦਾ। ਇਸ ਤਰ੍ਹਾਂ ਨਾਰ ਵਿੱਚੋਂ ਪੁਰਖ ਪੈਦਾ ਹੁੰਦਾ ਹੈਗਾ ਕਿ ਜਦੋਂ ਅੰਦਰੋਂ ਸਾਡੇ ਗਿਆਨ ਪ੍ਰਗਟ ਹੋਇਆ, ਸਾਡੇ ਤੇ ਦਿਆਲ ਹੋਇਆ ਪਰਮੇਸ਼ਰ, ਪੂਰਨ ਕਰਾ ਗ੍ਰੰਥ ਤਤਕਾਲਾ। ਕਹਿੰਦੇ ਫਿਰ ਇਹ ਤਤ ਗਿਆਨ ਵਾਲਾ ਜਿਹੜਾ ਗ੍ਰੰਥ ਹੈਗਾ ਉਹ ਪੂਰਾ ਕੀਤਾ ਹੈਗਾ। ਜਿਹੜਾ ਹੁਕਮ ਦੀ ਸ਼ਰਨ ਵਿੱਚ ਆ ਜਾਂਦਾ ਹੈਗਾ, ਸੱਚ ਨੂੰ ਸਮਝਣ ਲੱਗ ਜਾਂਦਾ ਹੈ, ਮਨ ਬਾਂਸ਼ਤ ਫਲ ਹੈਗਾ ਆਪਣੇ ਆਪੇ ਦਾ ਗਿਆਨ, ਬ੍ਰਹਮ ਗਿਆਨ, ਆਤਮ ਗਿਆਨ, ਉਹ ਇਹ ਜਿਹੜਾ ਫਲ ਉਹਨੂੰ ਮਿਲਦਾ ਹੈਗਾ, ਗਿਆਨ ਫਲ ਮਿਲਦਾ ਹੈਗਾ, ਨਾਮ ਪਦਾਰਥ ਮਿਲਦਾ ਹੈਗਾ। ਦੁੱਖ ਨਾ ਤਿਸੇ ਵਿਆਪ, ਫਿਰ ਉਹਦੇ ਨੇੜੇ ਜਿਹੜੇ ਦੁੱਖ ਨਹੀਂ ਆਉਂਦੇ, ਕਿਉਂਕਿ ਫਿਰ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ, ਖੋਜੇ ਪਦ ਨਿਰਵਾਣ, ਕਿਉਂਕਿ ਦੁੱਖ ਸੁੱਖ ਨੂੰ ਫਿਰ ਬਰਾਬਰ ਮੰਨ ਲੈਂਦਾ ਹੈ ਤੇ ਨਿਰਵਾਣ ਪਦ ਉਹਨੇ ਖੋਜ ਲਿਆ ਹੁੰਦਾ ਹੈ। ਇਸ ਤਰ੍ਹਾਂ ਉਹ ਇਹਨਾਂ ਸਾਰਿਆਂ ਤੋਂ ਉੱਪਰ ਉੱਠ ਜਾਂਦਾ ਹੈ
ਤੇ ਆਪਣੇ ਨਿਜ ਘਰ ਵਿੱਚ ਵਸ ਜਾਂਦਾ। ਅੜਿਲ ਸੁਨੇ ਗੁੰਗ ਜਾਹੇ ਸੋ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤਰਤਾ ਆਵਈ, ਦੁਖ ਦਰਦ ਪਉ ਨਿਕਟ ਨ ਤਿੰਨ ਨਰ ਕੇ ਰਹੇ, ਹੋ ਜੋ ਜਾ ਕੀ ਏਕ ਵਾਰ ਚੌਪਈ ਕੋ ਕਹੇ। ਕਹਿੰਦੇ ਜੇ ਗੂੰਗਾ ਇਹਨੂੰ ਸੁਣ ਲਵੇ ਤੇ ਉਹ ਰਸਨਾ ਪਾ ਲੈਂਦਾ ਹੈ। ਕਹਿੰਦੇ ਗੂੰਗੇ ਗੁੜ ਖਾਇਆ ਪੁੱਛੇ ਤੋਂ ਕਿਆ ਕਹੀਏ। ਹੁਣ ਜਿਹੜਾ ਗੂੰਗਾ ਹੈਗਾ, ਗੂੰਗੇ ਦਾ ਮਤਲਬ ਇਹ ਨਹੀਂ ਜਿਹਦਾ ਉਹ ਮੂੰਹ ਤੋਂ ਬੋਲ ਨਹੀਂ ਸਕਦਾ। ਹੁਣ ਗੂੰਗਾ ਇਹ ਹੈਗਾ ਆਪਣੀਆਂ ਮਨ ਦੀਆਂ ਆਸ਼ਾਵਾਂ ਤਿਆਗ ਦਿੱਤੀਆਂ ਹਨ, ਉਸ ਟਾਈਮ ਉਹ ਗੂੰਗਾ ਹੋ ਜਾਂਦਾ। ਕਬੀਰ ਸਤ ਅਗਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪੜਿਆ ਪਰੇ ਉਕਰੇਜੇ ਛੇਕ। ਹੁਣ ਉਹ ਕਹਿੰਦੇ ਜਿਹਦੇ ਵਿੱਚ ਛੇਕ ਪੈ ਜਾਂਦਾ, ਸੱਚ ਦਾ ਗਿਆਨ ਅੰਦਰ ਚਲਾ ਜਾਂਦਾ ਹੈ, ਫਿਰ ਗੂੰਗਾ ਤੇ ਬਹਿਰਾ ਹੋ ਜਾਂਦਾ ਹੈ, ਕਿਉਂਕਿ ਉਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਕਿਉਂਕਿ ਉਹ ਸਰੀਰ ਜਿਹੜਾ ਹੈਗਾ, ਸਰੀਰ ਨੂੰ ਜਿਹੜੇ ਇਹ ਕੰਨ, ਨੱਕਵਾ, ਅੱਖਾਂ, ਇਹ ਗਿਆਨ ਲੈਣ ਲਈ ਮਿਲੇ ਹਨ। ਪਰ ਜਦੋਂ ਕਿਸੇ ਨੂੰ ਅੰਦਰੋਂ ਸਮਝ ਪੈ ਜਾਂਦੀ ਹੈ, ਫਿਰ ਉਹ ਗੂੰਗਾ ਵੀ ਤੇ ਬਹਿਰਾ ਵੀ ਹੋ ਜਾਂਦਾ, ਕਿਉਂਕਿ ਉਹ ਫਿਰ ਅੰਦਰੋਂ ਸੁਣਦਾ ਹੈ। ਪਰ ਅੰਦਰੋਂ ਸਮਝ ਕੇ ਜਿੰਨਾ ਚਿਰ ਉਹ ਬਾਹਰ ਪ੍ਰਗਟ ਨਹੀਂ ਕਰ ਸਕਦਾ, ਉਨੀ ਦੇਰ ਉਹ ਗੂੰਗਾ ਹੈਗਾ। ਜਦੋਂ ਇਹ ਸੱਚ ਨੂੰ ਸਮਝ ਲੈਂਦਾ ਹੈਗਾ, ਫਿਰ ਉਹਨੂੰ ਹੌਲੀ ਹੌਲੀ ਜਿਵੇਂ ਜਿਵੇਂ ਉਹ ਸਮਝਦਾ ਜਾਂਦਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦਾ ਜਾਂਦਾ ਹੈ, ਰਸਨਾ ਪਾਵਈ ਭਾਵ ਉਹਨੂੰ ਅਕਲ ਮਿਲਦੀ ਹੈ, ਉਹਨੂੰ ਬੁੱਧੀ ਆ ਜਾਂਦੀ ਹੈਗੀ, ਉਹਨੂੰ ਸਮਝ ਆ ਜਾਂਦੀ ਹੈ। ਰਸਨਾ ਦਾ ਮਤਲਬ ਇੱਥੇ ਜੀਵ ਨਹੀਂ ਹੈਗਾ ਤੇ ਨਾ ਜੀਵ ਹੁੰਦਾ ਹੈ। ਜੀਵ ਤਾਂ ਇੱਕ ਮਾਸ ਦਾ ਟੁਕੜਾ ਹੈਗਾ, ਜਿਹਦੇ ਕਰਕੇ ਇਹ ਬੋਲਦੀ ਹੈ, ਉਹ ਰਸਨਾ ਹੈਗੀ, ਉਹ ਬੁੱਧੀ ਹੈਗੀ, ਉਹ ਅਕਲ ਹੈਗੀ, ਉਹ ਆਤਮਾ ਹੈਗੀ। ਤੇ ਉਹਨੂੰ ਫਿਰ ਦੂਸਰਿਆਂ ਨੂੰ ਸਮਝਾਉਣ ਦੀ ਸ਼ਕਤੀ ਮਿਲ ਜਾਂਦੀ ਹੈ, ਜਿਹੜਾ ਚੌਪਈ ਨੂੰ ਸਮਝ ਲੈਂਦਾ ਹੈ। ਸੁਨੇ ਮੂੜ ਚਿੱਤ ਲਾਏ ਚਤਰਤਾ ਆਵੇ। ਜਿਹੜਾ ਮੂੜ ਹੈਗਾ, ਮੂਰਖ ਹੈਗਾ, ਜੇ ਉਹ ਚਿੱਤ ਲਾ ਕੇ ਇਹਨੂੰ ਸਮਝ ਲਵੇ, ਸੁਣ ਲਵੇ, ਤਾਂ ਉਹਨੂੰ ਚਤਰਤਾ ਆ ਜਾਂਦੀ, ਭਾਵ ਉਹਨੂੰ ਸਮਝ ਆ ਜਾਂਦੀ ਹੈਗੀ ਹੈ। ਕਹਿੰਦੇ ਇੱਕ ਵਾਰ ਜੇ ਕੋਈ ਚੌਪਈ ਨੂੰ ਕਹਿ ਦਿੰਦਾ ਹੈ ਤੇ ਦੁੱਖ ਦਰਦ ਉਹਦੇ ਫਿਰ ਨੇੜੇ ਨਹੀਂ ਰਹਿੰਦੇ ਉਸ ਨਰ ਦੇ। ਹੁਣ ਨਰ ਮਨੁੱਖ ਦੀ ਗੱਲ ਨਹੀਂ ਕੀਤੀ ਗਈ, ਨਰ ਅੰਦਰ ਜਿਹੜਾ ਰੇ ਨਰ ਅਰਬ ਕੁੰਡਲ ਜਬ ਆਸ਼ਿਰ ਥੇ ਉਹਦਾ ਧਿਆਨ ਤਪ ਲਓ, ਉਹਦੀ ਗੱਲ ਕੀਤੀ ਗਈ। ਜਿਹੜਾ ਅੰਦਰ ਜੋਤ ਹੈ, ਆਤਮਾ ਹੈ, ਚੇਤ ਹੈਗਾ, ਕਹਿੰਦੇ ਉਹ ਜਿਹੜਾ ਹੈਗਾ, ਜੇ ਉਹ ਇੱਕ ਵਾਰ ਵੀ ਚੌਪਈ ਨੂੰ ਕਹਿ ਲੈਂਦਾ ਹੈ, ਕਹਿਣ ਦਾ ਮਤਲਬ ਇੱਥੇ ਫਿਰ ਉਹੀ ਗੱਲ ਹੈ ਕਿ ਕਹਿਣ ਦਾ ਮਤਲਬ ਹੈ ਜਿਹੜਾ ਸਮਝ ਕੇ ਆਪ ਸਮਝਦਾ ਹੈਗਾ। ਖੋਜ ਬੂਝ ਜਬ ਕਰਤ ਵਿਚਾਰਾ ਭਵ ਜਲ ਤਰਤਨ ਲਾਗਤ ਬਾਰਾ। ਜਦੋਂ ਖੋਜ ਕੇ ਖੋਜਦਾ ਹੈ ਫਿਰ ਬੁੱਝਦਾ ਹੈ, ਫਿਰ ਕਹਿੰਦੇ ਉਹਨੂੰ ਭਵ ਜਲ ਤਰਦੇ ਦੇਰ ਨਹੀਂ ਲੱਗਦੀ। ਇਸ ਤਰ੍ਹਾਂ ਜਦੋਂ ਪਹਿਲਾਂ ਉਹਨੇ ਚੌਪਈ ਸਾਹਿਬ ਨੂੰ ਪੜ੍ਹਿਆ, ਫਿਰ ਉਹਨੂੰ ਸਮਝਿਆ, ਫਿਰ ਉਹਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਦੇ ਵਿੱਚ ਕਿਹਾ ਗਿਆ ਹੈ ਵੀ ਹੁਕਮ ਨੇ ਹੀ ਕਾਲ ਪਾਏ ਬ੍ਰਹਮਾ ਅਵਤਾਰਾ, ਕਾਲ ਪਾਏ ਸ਼ਿਵਜੂ ਤਾਰਾ। ਵੀ ਬ੍ਰਹਮੇ ਨੂੰ ਵੀ ਹੁਕਮ ਨੇ ਪੈਦਾ ਕੀਤੀ ਹੈ, ਪੈਦਾ ਕੀਤਾ ਵਿਸ਼ਨੂੰ ਨੂੰ ਵੀ, ਸ਼ਿਵ ਨੂੰ ਵੀ। ਤੇ ਉਹਨੂੰ ਸਮਝ ਆਉਂਦੀ ਹੈ ਕਿ ਵੀ ਇਹ ਜਿਹੜਾ ਦੁਨੀਆ ਵਿੱਚ ਜੋ ਸਿਸਟਮ ਚੱਲ ਰਿਹਾ ਹੈਗਾ, ਉਹ ਪੂਜਾਵਾਂ ਹੋ ਰਹੀਆਂ ਹਨ, ਤੇ ਉਹ ਤਾਂ ਸਭ ਸੱਚ ਦੇ ਉਲਟੇ ਕੰਮ ਚੱਲ ਰਿਹਾ ਹੈਗਾ। ਇਸ ਤਰ੍ਹਾਂ ਉਹ ਖੋਜਦਾ, ਫਿਰ ਅੱਗੇ ਤੋਂ ਅੱਗੇ ਖੋਜ ਕਰਦਾ, ਬੁੱਝਦਾ, ਫਿਰ ਉਹਨੂੰ ਸਮਝ ਆ ਜਾਂਦੀ ਹੈ। ਉਹ ਜਿਹੜੀ ਸਮਝ ਆਈ ਹੈ, ਉਹਨੂੰ ਜਦੋਂ ਦੂਸਰਿਆਂ ਨੂੰ ਵੀ ਸਮਝਾਉਂਦਾ ਹੈਗਾ, ਉਹਨੂੰ ਕਹਿਣਾ ਕਿਹਾ ਗਿਆ। ਜਾਂ ਕਹਿ ਲਓ ਕਿ ਜਿਹਨੇ ਧੁਰਕੀ ਬਾਣੀ ਸੁਣੀ ਹੈ, ਸੁਣਨ ਤੋਂ ਬਾਅਦ ਉਹਦਾ ਵਿਖਿਆਨ ਕੀਤਾ ਹੈਗਾ, ਦੂਸਰਿਆਂ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ, ਉਹ ਜਿਹੜੀ ਹੈਗੀ ਆ ਚੌਪਈ ਦਾ ਮਤਲਬ ਕਹਿੰਦੇ ਮਨ ਚੌ ਭਇਆ ਪ੍ਰਭ ਆਗਮ ਸੁਣਿਆ। ਹੁਣ ਜਦੋਂ ਕਿਸੇ ਦੇ ਅੰਦਰ ਸੱਚ ਪ੍ਰਗਟ ਹੁੰਦਾ, ਉਹਦੇ ਮਨ ਦੇ ਵਿੱਚ ਚਾਉ ਪੈਦਾ ਹੁੰਦਾ। ਜਦੋਂ ਕਿਸੇ ਨੂੰ ਅੰਦਰੋਂ ਸਮਝ ਆਉਂਦੀ ਹੈ ਤਾਂ ਉਹਦੇ ਅੰਦਰ ਚਾਉ ਪੈਦਾ ਹੁੰਦਾ। ਇਸ ਤਰ੍ਹਾਂ ਚੌਪਈ, ਜਦੋਂ ਕਿਸੇ ਦੇ ਅੰਦਰ ਚਾਉ ਪੈਦਾ ਹੋਇਆ, ਫਿਰ ਉਹ ਸੱਚ ਦੀ ਵਿਖਿਆਨ ਕਰਦਾ ਹੈਗਾ। ਤੇ ਜਿਹਦੇ ਅੰਦਰ ਚਾਉ ਹੈ ਤਾਂ ਦੂਸਰਿਆਂ ਨੂੰ ਵੀ ਚਾਉ ਨਾਲ ਹੀ ਸਮਝਾਉਂਦਾ ਹੈਗਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਚਾਉ ਹੈ, ਖੇੜਾ ਹੈ, ਉਹ ਸੱਚ ਦਾ ਤਾਂ ਹੈ, ਆਪਣਾ ਤਾਂ ਕੁਛ ਹੈ ਨਹੀਂ ਕਿਸੇ ਦਾ। ਸਾਰਾ ਕੁਛ ਪਰਮੇਸ਼ਰ ਦੀ ਬਣਾਈ ਸ੍ਰਿਸ਼ਟੀ ਹੈਗੀ, ਪਰਮੇਸ਼ਰ ਦਾ ਗਿਆਨ ਹੈਗਾ। ਬੰਦਾ ਤਾਂ ਵਿੱਚ ਇੱਕ ਮੀਡੀਅਮ ਹੈਗਾ, ਇੱਕ ਬੋਲਣ ਵਾਲਾ ਜੰਤਰ ਹੈਗਾ। ਇਸ ਕਰਕੇ ਭਗਤ ਕਬੀਰ ਜੀ ਦਾ ਬਚਨ ਹੈ, ਜੋ ਹਮ ਜੰਤ ਵਜਾਵਤੇ ਟੂਟ ਗਈ ਸਭ ਤਾਰ। ਕਹਿੰਦੇ ਜਿਹੜਾ ਅਸੀਂ ਜੰਤ ਪਹਿਲਾਂ ਵਜਾਉਂਦੇ ਸੀਗੇ, ਜਿੱਦਾਂ ਦੁਨੀਆ ਕਹਿੰਦੇ ਦੁਨੀਆ ਵਜਾਈ ਵੱਜਦੀ ਤੂੰ ਵੀ ਵੱਜੇ ਨਾਲ। ਜਿੰਨਾ ਚਿਰ ਪਹਿਲਾਂ ਤਾਂ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦਾ ਸੀ, ਤਾਂ ਭੱਜ ਦੌੜ ਕਰ ਰਿਹਾ ਸੀ। ਜਦੋਂ ਉਹ ਸਮਝ ਆਈ ਤਾਂ ਫਿਰ ਉਹ ਵਜਾਉਣੋਂ ਹੀ ਹਟ ਗਿਆ। ਕਹਿੰਦਾ ਹੁਣ ਤੇ ਤਾਂ ਵਜਾਉਂਦਾ ਹੀ, ਵਜਾਉਣ ਵਾਲਾ ਤਾਂ ਕੋਈ ਹੋਰ ਹੈਗਾ। ਹਰ ਜੀਓ ਭਾਵੇ ਸੋਈ ਜੀਓ ਕਰਨ। ਕਹਿੰਦੇ ਜੋ ਹਰ ਨੂੰ ਭਾਉਂਦਾ ਉਹੀ ਜੀਵ ਕਰਦੇ ਹਨ। ਫਿਰ ਜਦੋਂ ਉਹਨੂੰ ਸਮਝ ਆ ਜਾਂਦੀ ਹੈ, ਫਿਰ ਉਹ ਸ਼ਾਂਤ ਹੋ ਕੇ ਬੈਠ ਜਾਂਦਾ ਹੈਗਾ, ਹੁਕਮ ਅਨੁਸਾਰੀ ਬਣ ਜਾਂਦਾ ਹੈ। ਇਸ ਤਰ੍ਹਾਂ ਦਸਮ ਪਿਤਾ ਨੇ ਆਪਣੇ ਤੇ ਜਿਹੜੇ ਵੀ ਸੱਚ ਨੂੰ ਸਮਝਣਾ ਚਾਹੁੰਦੇ ਆ, ਜਗਿਆਸੂ ਹੈਗੇ ਆ, ਉਹਨਾਂ ਨੂੰ ਇਹੋ ਹੀ ਉਪਦੇਸ਼ ਹੈਗਾ ਕਿ ਸੱਚ ਦੇ ਅਨੁਸਾਰ ਹੀ ਚੱਲਣਾ ਹੈਗਾ, ਹੁਕਮ ਅਨੁਸਾਰ ਹੀ ਚੱਲਣਾ ਹੈਗਾ। ਹੁਕਮ ਅਨੁਸਾਰ ਹੀ ਚੱਲਦੇ ਆ, ਭੁਲੇਖੇ ਵਿੱਚ ਲੱਗਦਾ ਹੈ ਕਿ ਮੈਂ ਸ਼ਾਇਦ ਆਪਣੀ ਮਰਜ਼ੀ ਅਨੁਸਾਰ ਚੱਲਦਾ। ਮਨ ਦੀ ਮਰਜ਼ੀ ਅਨੁਸਾਰ ਕੋਈ ਨਹੀਂ ਚੱਲ ਸਕਦਾ। ਹੁਕਮੇ ਆਵੇ ਹੁਕਮੇ ਜਾਏ, ਹੁਕਮੇ ਰਹੇ ਸਮਾਈ। ਸਾਰੇ ਹੁਕਮ ਵਿੱਚ ਆਏ ਆ, ਹੁਕਮ ਵਿੱਚ ਰਹਿੰਦੇ ਥੇ, ਫਿਰ ਹੁਕਮ ਵਿੱਚ ਸਮਾ ਜਾਂਦੇ ਹਨ।
ਇਹ ਸਿਰਫ ਸੱਚ ਨੂੰ ਸਮਝਣ ਦੀ ਲੋੜ ਹੈ, ਆਪਣੇ ਨਿੱਜੀ ਪਦ ਦੀ ਖੋਜ ਕਰਨ ਦੀ ਲੋੜ ਹੈ, ਆਪਣੇ ਆਤਮ ਦੀ ਖੋਜ ਕਰਨ ਦੀ ਲੋੜ ਹੈ। ਤਾਂ ਇਹਦੀ ਸਮਝ ਆ ਜਾਂਦੀ ਹੈ, ਜਿਹਨੂੰ ਸਮਝ ਆ ਜਾਂਦੀ ਹੈ ਉਹਨੂੰ ਪਤਾ ਲੱਗਦਾ ਹੈ ਕਿ ਜਿਹੜਾ ਸੱਚ ਤਾਂ ਅੰਦਰ ਹੀ ਹੈਗਾ, ਮੈਂ ਤਾਂ ਐਵੇਂ ਬਾਹਰ ਭੱਜਿਆ ਫਿਰਦਾ ਰਿਹਾ, ਤੇ ਉਹਦੇ ਨਾਲ ਜੁੜ ਜਾਂਦਾ ਹੈਗਾ। ਤੇ ਜੁੜਨ ਤੋਂ ਬਾਅਦ ਫਿਰ ਉਹ ਸੱਚ ਸਰੂਪ ਹੀ ਬਣ ਜਾਂਦਾ ਹੈ। ਜੇ ਕਿਸੇ ਦੇ ਅੰਦਰ ਕੋਈ ਵੀ ਗੁਰਬਾਣੀ ਪ੍ਰਤੀ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।